तुम जग आए सो अमृत गुर पाही जियो। छोड़ो वेस पेख चतुराई, छोड़ो वेस पेख चतुराई, दुबिदा एह फल नाही जियो। मन रे थिर रहो मत कत जाही जियो। बाहर ढूंढत बहुत दुख पावे, घर अमृत कट माही जियो। बानी गुरु गुरु है बानी, विच बानी अमृत सारे। गुर बानी कह सेवक जन माने, पर तख गुरु निस्तारे। दंडोत बंदन अनेक बार, सर्व कला समरथ। डोलन तेरा खो प्रभु, रखो प्रभु, नानक देकर हाथ। परम सत्कार योग, परम सम्मान योग, चवर शतर तख्त दे मालिक, धन धन गुरु ग्रंथ साहिब जी महाराज, तिना दी पावन पवित्र हजूरी दे विच अमृत वेले तो हाजरी पर रहे सत्संगी जनों, आओ सब तो पहला धन धन गुरु गोबिंद सिंह जी महाराज तिना वल्लों बख्शिश फतेह दे नाल इक्के वारी कहन ते सांझ पाईए जी। वाहे गुरु जी का खालसा, वाहे गुरु जी की फतेह। इंसान अपनी जिंदगी दे विच जिहड़ा भी कर्म करता है, उस कर्म दे पिछे उदी एक मनशा लुकी हुई है। ओ मनशा ए है कि मिन्नू इस कर्म दा फल मिले, और जेड़ा फल है ओ फल चाहुंदा है कि ओ फल सुख दे रूप दे विच होवे। उस कर्म तो कदी भी मैनू किसी भी किस्म का दुख ना हो। सुख जड़े हैं वो हर एक इंसान दे अपने अपने हो सकते हैं। सुख किसे दे ज्यादा हैं, सुख किसे दे वड़े हैं। एक गरीब झोंपड़ी दे विच रहन वाला उदे सुखां दी जड़ी प्राप्ति है वो उदे हिसाब दे नाल हुंदी है। एक अमीर जिहड़ा कोठियां दे विच महल्लां दे विच रहिंदा है उहदे सुखां दी जिहड़ी इच्छा है, जिहड़ी चाहत है वह उहदे हिसाब दे नाल हुंदी है। एक गुरद्वारा साहिब साइकल ते चल के आउण वाला है उहदे सुखां दी चाहत कुछ होर है। एक गुरद्वारा साहिब जिहड़ा इंसान मोटरसाइकल ते चल के आ रहा उहदे सुखां दी चाहत कुछ होर है, ते एक एसी गड्डी दे विच बैठ के आ रहा उहदे सुखां दी चाहत कुछ होर है। असी जेड़े भी कर्म करते हाँ साडे कर्मां दे पिछे एक लुकिया होया साडे अंदर एक चाहत है, वो ये है इच्छा कि मैं जेड़ा भी कर्म करा उदे तो मैनू सुख मिले। लेकिन महाराज फरमाते हैं कि जिन्ने भी गुरद्वारा साहिब आ रहे हैं
चाहे वह धार्मिक अस्थान गुरद्वारा साहिब है, चाहे वह धार्मिक अस्थान मंदिर है, चाहे वह मस्जिद है, चाहे कुछ भी है, जिन्हां भी इस धार्मिक अस्थाना ते भीड़ां लगियां होईयां वो सारे सुखां दी प्राप्ति दे वास्ते है। अज तक किसी ने धार्मिक अस्थान ते उपर आ के ए नहीं मंगिया कि रब्बा सुख मैनू नहीं चाहिए हन, मैनू दुख मिल जान, अज तक किसी ने नहीं मंगिया। जो भी इत्थे आ रहा, जो भी इत्थे आ के नतमस्तक हो रहा, वह सिर्फ ते सिर्फ सुखां दी प्राप्ति दे लई हो रहा। ते महाराज भी फरमाउंदे हन कि सुख को मांगे सब को, सुख नू हर एक इंसान मंग रहा है, दुख ना मांगे कोई। दुख दी किसे ने अज तक नहीं मांग कीती कि धन धन गुरु ग्रंथ साहिब जी महाराज तुसी मैनू इन्ने सुख दिते हन, ते तुसी कृपा करो तुसी मैनू थोड़े जे दुख भी दे दियो। अज तक किसे ने भी दुखां दी मांग जेड़ी आ ना ओ धार्मिक अस्थान ते नहीं कीती। महाराज फरमाउंदे सुख को मांगे सब को, दुख ना मांगे कोय, सुख है को दुख अगला, मनमुख बूझ ना होए। उनु ए नहीं पता कि आज तू जिस चीज दी मांग कर रहा है, आज जेकर तू सुख दी मांग कर रहा है ते कल नू तेनू दुखां दा सामना भी करना पै जावेगा। लेकिन महाराज कहंदे दुनिया सुख मांग रही है, 98% लोग ऐसे हन ओ जेड़े फिर भी सुख मंगण दे करके उना दे घर दे विच कोई ना कोई दुख है। चाहे वह एक गरीब है, चाहे वह एक साधारण जिंदगी जी रहा है, चाहे वह बहुत ज्यादा अमीर है, करोड़पति है, उदे अंदर भी किसे ना किसे दा जेड़ा दुख ना ओ उदे अंदर कहिंदे चल रहा। बेशक ओ एसी गड्डियां दे विच आ रहा, ओ सोने बिस्तरियां ते सो रहा, परंतु उदे अंदर भी कहिंदे कोई ना कोई दुख है। महाराज फरमाउंदे हन, बाबा फरीद जी फरमाउंदे हन, बाबा फरीद जी कहिंदे मैं जदों सारे आसे पासे देखिया ना मैं जाणिया दुख मुझ को। कहते मैं ते पहला ए क्या भी कल्ला करे मैं ही कहते दुखी हाँ। फरीदा मैं जानिया दुख मुझ को, दुख सबाया जग ते जो मैं कहते देखिया ते दुख ते कहते सारे घर दे विच कहते ऊचे चढ़ के देखिया ता घर घर एहा अग, हर घर दे विच कहते अग लगी हुई है। बड़े ध्यान दुखां दी अग, महाराज कहते हर घर दे विच कहते दुखां दी अग लगी हुई है। संसे मस्कीना इस जो शब्द की विचार करते ना सलोक की, वह नाल ना दो तीन उदाहरण दिया करते, हर घर दे विच कहिंदे किदा अग लगी है। कहिंदे एक अत दा गरीब बंदा जदों उन्हें शाम नूं किरत करके अपने घर विच आना ते रोटी तो आपां पकानी ही है, उन्हें रोटी पकानी ते जदों रोटी पकानी चुल्हा बालना ते चुल्हे बालनी उन्हें पराली, पराली समझदे हो ना, झोने तो वड्ढण तो बाद अजकल झोना है जिहड़ा बाद विच घा फूस है उन्हूं आपां पराली कहने। कहिंदे पराली बालनी, जदों पराली बालनी चुल्हे दे विच ते कहिंदे की होना, उस पराली बालण दे नाल उस चुल्हे दे विचों धुआं निकलना, वह जिहड़ा धुआं सी ना वह कहिंदे घर दी चिमनी तो घर दीआं दीवारां तो बाहर जाना ते आसे पासे गुआंढियां नूं पता लग जाना कि इहदे घर अग बल गई है। ऊचे चढ़ के देखिया घर घर इहा अग। बाबा फरीद जी कहिंदे फिर दूसरी उदाहरण संसे मस्कीन दिंदे, कहिंदे फिर पराली दा समा थोड़ा जिहा कहिंदे बीत गया, थोड़ा जिहा इंसान अमीर होया ते उन्हें की कीता गोहे दीआं पाथियां लईआं ते गोहे दीआं पाथियां ते उन्हें कहिंदे भोजन पकाउणा शुरू कीता। जदों उन्हें गोहा बालिया, गोहे दीआं पाथियां बालिया, उस गोहे दीआं पाथियां जदों बलियां उहदे विच्चों भी कहिंदे धुआं निकलिया ते नाल दे गुआंढियां नूं पता लग गया भी इहदे घर विच अग जिहड़ी है उह बल गई है। कहिंदे उस तो बाद कहिंदे पहला सीगी पराली, फिर सी गोहे दियां पाथियां, फिर कहिंदे उन्हें की किता थोड़ा जिहा होर अमीर होया, उन्हें गोहे दियां पाथियां छड़ियां ते उन्हें कहिंदे दुकान तो मुल लैके आने शुरू करते कोले। वह जदों उन्हें कहिंदे कोले बाले,
ਕੋਲੇ ਬਾਲੇ, ਕੋਲੇ ਬਲਣ ਦੇ ਨਾਲ ਵੀ ਕਹਿੰਦੇ ਧੂੰਆਂ ਨਿਕਲਿਆ ਅਤੇ ਦੁਨੀਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਘਰ ਅੱਗ ਜਿਹੜੀ ਆ ਉਹ ਲੱਗ ਗਈ ਆ, ਅੱਗ ਜਿਹੜੀ ਆ ਉਹ ਬਲ ਗਈ ਹੈ। ਫਿਰ ਕੋਲਿਆਂ ਤੋਂ ਬਾਅਦ ਕਹਿੰਦੇ ਆ ਗਿਆ ਸਟੋਵ 'ਤੇ, ਹੁਣ ਸਟੋਵ ਦੀ ਕਹਿੰਦੇ ਧੂੰਆਂ ਤਾਂ ਨਹੀਂ ਸੀ ਨਿਕਲਦਾ, ਪਰ ਸਟੋਵ ਦੀ ਕਹਿੰਦੇ ਜਦੋਂ ਅੱਗ ਬਲਦੀ ਸੀ ਅਤੇ ਉਹਦੀ ਆਵਾਜ਼ ਆਉਂਦੀ ਸੀ ਅਤੇ ਨਾਲ ਦੇ ਗੁਆਂਢੀਆਂ ਨੂੰ ਪਤਾ ਲੱਗ ਗਿਆ ਵੀ ਇਹਦੇ ਘਰ ਅੱਗ ਜਿਹੜੀ ਆ ਉਹ ਬਲ ਰਹੀ ਆ। ਸਟੋਵ ਆਪਾਂ ਬਲਦੇ ਸੀ ਨਾ ਕੈਰੋਸੀਨ ਦਾ ਤੇਲ ਪਾ ਕੇ, ਉਹ ਸਟੋਵ ਦੀ ਆਵਾਜ਼ ਸੀਗੀ, ਕਹਿੰਦੇ ਆਵਾਜ਼ ਤੋਂ ਪਤਾ ਲੱਗ ਗਿਆ ਵੀ ਇਸ ਘਰ ਵਿੱਚ ਅੱਗ ਬਲੀ। ਫਿਰ ਕਹਿੰਦੇ ਥੋੜ੍ਹਾ ਜਿਹਾ ਹੋਰ ਅਮੀਰ ਹੋਇਆ ਅਤੇ ਉਹਨੇ ਕਹਿੰਦੇ ਗੈਸ ਸਿਲੰਡਰ ਲੈ ਲਿਆ, ਗੈਸ ਸਿਲੰਡਰ ਲੈ ਲਿਆ ਅਤੇ ਕਹਿੰਦੇ ਬੇਸ਼ੱਕ ਉਹਦੀ ਆਵਾਜ਼ ਤਾਂ ਨਹੀਂ ਆਈ ਪਰ ਅੱਗ ਕਹਿੰਦੇ ਉੱਥੇ ਵੀ ਕਹਿੰਦੇ ਲੱਗੀ ਹੋਈ ਹੈ ਜਦੋਂ ਉਹਨੇ ਕਹਿੰਦੇ ਗੈਸ ਸਿਲੰਡਰ ਬਾਲਿਆ। ਫਿਰ ਗੈਸ ਸਿਲੰਡਰ ਤੋਂ ਬਾਅਦ ਕਹਿੰਦੇ ਹੋਰ ਅਮੀਰ ਹੋਇਆ ਅਤੇ ਇਲੈਕਟ੍ਰੋਨਿਕ ਚੁੱਲ੍ਹੇ ਲੈ ਲਏ, ਇਲੈਕਟ੍ਰੋਨਿਕ ਚੁੱਲ੍ਹੇ ਲੈ ਲਏ, ਆਵਾਜ਼ ਤਾਂ ਨਹੀਂ ਆਈ ਲੇਕਿਨ ਜਦੋਂ ਉਹ ਬਾਲਿਆ ਅਤੇ ਅੱਗ ਕਹਿੰਦੇ ਉਹਦੇ ਵਿੱਚ ਵੀ ਕਹਿੰਦੇ ਸੀਗੀ। ਮਹਾਰਾਜ ਕਹਿੰਦੇ ਚਾਹੇ ਇਹ ਗਰੀਬ ਹੈ ਚਾਹੇ ਇਹ ਅੱਜ ਦਾ ਕਹਿੰਦੇ ਬਹੁਤ ਨਾੜ ਅਮੀਰ ਹੈ, ਅੱਗ ਜਿਹੜੀ ਹੈ ਉਹ ਉਹਦੇ ਘਰ ਦੇ ਵਿੱਚ ਲੱਗੀ ਹੋਈ ਹੈ, ਚਾਹੇ ਉਹ ਉਹਦੀ ਰਸੋਈ ਦੇ ਵਿੱਚ ਅੱਗ ਲੱਗੀ ਹੈ ਚਾਹੇ ਉਹਦੇ ਹਿਰਦੇ ਦੇ ਵਿੱਚ ਅੱਗ ਲੱਗੀ, ਅੱਗ ਉਹਦੇ ਘਰ ਦੇ ਵਿੱਚ ਕਹਿੰਦੇ ਜ਼ਰੂਰ ਲੱਗੀ। ਅਤੇ ਬਾਬਾ ਫਰੀਦ ਜੀ ਕਹਿੰਦੇ ਕਹਿੰਦੇ ਜਦੋਂ ਮੈਂ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹਾ ਅੱਗ। ਹੁਣ ਮਹਾਰਾਜ ਕਹਿੰਦੇ ਕਿ ਜੇਕਰ ਤੂੰ ਇਸ ਅੱਗ ਤੋਂ ਬਚਣਾ ਚਾਹੁੰਦਾ, ਅੱਜ ਦਾ ਜੋ ਸਾਡਾ ਬਚਨ ਹੈ ਨਾ ਉਹ, ਮਹਾਰਾਜ ਕਹਿੰਦੇ ਮੈਂ ਤੈਨੂੰ ਇੱਕ ਤਰੀਕਾ ਦੱਸਦਾ ਕਿ ਤੂੰ ਕਹਿ ਰਿਹਾ ਕਿ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ, ਤੂੰ ਆ ਕੇ ਸੁੱਖ ਮੰਗ ਰਿਹਾ, ਕਹਿੰਦੇ ਆ ਕੇ ਕਿੰਨੀ ਕੁ ਦੇਰ ਕਹਿੰਦੇ ਸੁੱਖ ਮੰਗੇਗਾ, ਕਹਿੰਦੇ ਇੱਦਾਂ ਕਰ ਜਿਹੜਾ ਸੁੱਖਾਂ ਦਾ ਮਾਲਕ ਹੈ ਉਹਨੂੰ ਹੀ ਆਪਣੇ ਹਿਰਦੇ ਵਿੱਚ ਕਹਿੰਦੇ ਵਸਾ ਲੈ, ਕਹਿੰਦੇ ਜਿਹੜਾ ਸੁੱਖਾਂ ਦਾ ਮਾਲਕ ਹੈ ਉਹਨੂੰ ਹੀ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਜਦੋਂ ਤੂੰ ਸੁੱਖਾਂ ਦੇ ਮਾਲਕ ਨੂੰ, ਸੁੱਖਾਂ ਦੇ ਦਾਤੇ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਵੇਂਗਾ ਨਾ, ਫਿਰ ਕਹਿੰਦੇ ਤੈਨੂੰ ਕਿਸੇ ਕਿਸਮ ਦਾ ਜਿਹੜਾ ਦੁੱਖ ਹੈ ਨਾ ਉਹ ਤੈਨੂੰ ਨਹੀਂ ਕਹਿੰਦੇ ਪੋਹ ਸਕੇਗਾ। ਮਹਾਰਾਜ ਜੋ ਅੱਜ ਦਾ ਬਚਨ ਆਪਾਂ ਪਹਿਲਾਂ ਅੱਜ ਦੇ ਬਚਨ ਦੇ ਜਿਹੜੀ ਰਹੋ ਤੱਕ ਦੀਆਂ ਪੰਕਤੀਆਂ ਨਾ ਉਹਦੇ ਨਾਲ ਆਪਾਂ ਵਿਚਾਰ ਪਾ ਲਈਏ। ਮਹਾਰਾਜ ਫਰਮਾਉਂਦੇ ਹਨ ਮਾਝ ਮਹੱਲਾ ਤੀਜਾ, ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤ ਸਭ ਮਾਹੇ ਸਮਾਣੀ, ਨਿਰਮਲ ਬਾਣੀ ਹਰ ਸਾ ਲਾਹੀ, ਜਪ ਹਰ ਨਿਰਮਲ ਮੈਲ ਗਵਾਵਨਿਆ। ਅੱਗੇ ਰਹੋ ਦੀਆਂ ਪੰਕਤੀਆਂ ਜਿਹਦੀ ਆਪਾਂ ਵਿਚਾਰ ਸ਼ੁਰੂ ਕਰ ਲਈ ਹੈ। ਮਹਾਰਾਜ ਕਹਿੰਦੇ ਹਉ ਵਾਰੀ ਜਿਉ ਵਾਰੀ ਸੁਖਦਾਤਾ, ਹਉ ਵਾਰੀ ਜਿਉ ਵਾਰੀ ਸੁਖਦਾਤਾ ਮਨ ਵਸਾਵਨਿਆ, ਹਰ ਨਿਰਮਲ ਗੁਰ ਸ਼ਬਦ ਸਲਾਹੀ, ਸ਼ਬਦੋ ਸੁਨ ਤਿਸਾ ਮਿਟਾਵਨਿਆ। ਕਹਿੰਦੇ ਮੈਂ ਉਹਨਾਂ ਰੂਹਾਂ ਤੋਂ ਕਹਿੰਦੇ ਵਾਰਨੇ ਜਾਣਾ ਹਾਂ ਰਹੋ ਦੀਆਂ ਪੰਕਤੀਆਂ, ਕਿਉਂ ਅਸੀਂ ਬਚਨ ਪੜ੍ਹਦੇ ਹਨ ਸਭ ਸੁਖਦਾਤਾ ਰਾਮ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਦੂਸਰ ਨਾਹਿਨ ਸੁੱਖਾਂ ਦਾ ਦਾਤਾ ਸਿਰਫ ਤੇ ਸਿਰਫ ਉਹ ਪਰਿਪੂਰਨ ਪਰਮਾਤਮਾ ਹੀ ਹੈ। ਇੱਛਾ ਪੂਰਕ ਸਰਬ ਧਿਆਨ ਦਿਓ, ਅਸੀਂ ਆਪਣੀ ਔਲਾਦ ਨੂੰ ਸਮਝਾਉਂਦੇ ਹਾਂ, ਆਪਾਂ ਤਕਰੀਬਨ ਸਾਰੇ ਹੀ ਗ੍ਰਸਤੀ ਬੈਠੇ ਹਾਂ ਅਤੇ ਮੈਂ ਵੀ ਆਪਣੀ ਔਲਾਦ ਨੂੰ ਸਮਝਾਉਂਦਾ, ਬੇਟਾ ਤੂੰ ਇਸ ਜ਼ਿੰਦਗੀ ਦੇ ਰਸਤੇ 'ਤੇ ਚੱਲੇਗਾ ਅਤੇ ਤੂੰ ਕਾਮਯਾਬ ਹੋ ਜਾਵੇਂਗਾ ਅਤੇ ਤੇਰੀ ਜ਼ਿੰਦਗੀ ਦੇ ਵਿੱਚ ਕਦੀ ਦੁੱਖ ਨਹੀਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਜ਼ਿੰਦਗੀ ਦਾ ਤਜਰਬਾ, ਕਿਸੇ ਨੂੰ ਤਜਰਬਾ 40 ਸਾਲ ਦਾ, ਕਿਸੇ ਨੂੰ 60 ਸਾਲ ਦਾ, ਕਿਸੇ ਨੂੰ 70 ਸਾਲ ਦਾ ਤਜਰਬਾ ਤੇ ਬੱਚਿਆਂ ਤੋਂ ਜ਼ਿਆਦਾ ਹੈ। ਅਸੀਂ ਬੱਚਿਆਂ ਨੂੰ ਸਮਝਾਉਂਦੇ ਹਾਂ ਬੇਟਾ ਤੂੰ ਇਸ ਰਸਤੇ 'ਤੇ ਚੱਲ, ਤੇਰੀ ਜ਼ਿੰਦਗੀ ਦੇ ਵਿੱਚ ਕਦੀ ਦੁੱਖ ਨਹੀਂ ਆਵੇਗਾ, ਤੂੰ ਆਪਣੀ ਮੰਜ਼ਿਲ 'ਤੇ ਪਹੁੰਚ ਜਾਵੇਂਗਾ ਅਤੇ ਤੂੰ ਸੁੱਖਾਂ ਦੀ ਪ੍ਰਾਪਤੀ ਕਰ ਲਵੇਂਗਾ। ਜਦੋਂ ਉਹ ਬੱਚਾ ਆਪਣੀ ਜ਼ਿੰਦਗੀ ਦੇ ਰਸਤੇ 'ਤੇ ਚੱਲਦਿਆਂ ਆਪਣੇ ਮਾਂ ਬਾਪ ਦੇ ਸਿਧਾਂਤਾਂ ਨੂੰ ਅਪਣਾਉਂਦਿਆਂ ਹੋਇਆ ਆਪਣੀ ਮੰਜ਼ਿਲ 'ਤੇ ਪਹੁੰਚ ਜਾਂਦਾ ਨਾ, ਅਤੇ ਫਿਰ ਮਾਂ ਬਾਪ ਉਹਨੂੰ ਆਪਣੇ ਘੁੱਟ ਕੇ ਸੀਨੇ ਨਾਲ ਲਾਉਂਦੇ, ਕਿਉਂਕਿ ਉਹਨਾਂ ਦੀ ਉਹਨੇ ਗੱਲ ਮੰਨੀ ਹੋਈ ਹੈ,
ਉਹ ਗੱਲ ਸਿਧਾਂਤ ਉਹਨਾਂ ਨੇ ਆਪਣੇ ਹਿਰਦੇ ਵਿੱਚ ਬੱਚੇ ਨੇ ਦ੍ਰਿੜ ਕੀਤਾ, ਉਹ ਬੱਚਾ ਅੱਜ ਕਾਮਯਾਬ ਹੋ ਗਿਆ। ਮਾਂ ਬਾਪ ਉਹਨੂੰ ਸੀਨੇ ਨਾਲ ਲਾ ਕੇ ਕਹਿੰਦੇ ਮੈਂ ਤੇਰੇ ਤੋਂ ਵਾਰਨੇ ਜਾਂਦਾ ਹਾਂ, ਤੂੰ ਮੇਰੀ ਗੱਲ ਮੰਨੀ। ਅੱਜ ਇਸੇ ਤਰ੍ਹਾਂ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਮੈਂ ਉਹਨਾਂ ਜਿੰਦਾਂ ਤੋਂ, ਉਹਨਾਂ ਰੂਹਾਂ ਤੋਂ, ਉਹਨਾਂ ਕਹਿੰਦੇ ਪ੍ਰਾਣੀਆਂ ਤੋਂ, ਉਹਨਾਂ ਜੀਵ ਇਸਤਰੀਆਂ ਤੋਂ ਵਾਰਨੇ ਜਾਂਦਾ ਜਿਨ੍ਹਾਂ ਨੇ ਸੁੱਖਾਂ ਦੇ ਦਾਤੇ ਨੂੰ ਆਪਣੇ ਮਨ ਵਿੱਚ ਵਸਾਇਆ ਹੋਇਆ। ਦੇਖੋ ਸਾਨੂੰ ਬਾਣੀ ਨਾ, ਬਾਣੀ ਸਾਨੂੰ ਸਾਡੀ ਜ਼ਿੰਦਗੀ ਦੇ ਰੋਜ਼ ਵਿੱਚ ਜੋ ਆਪਾਂ ਕਿਰਿਆ ਕਰ ਰਹੇ ਹਾਂ, ਕਰਮ ਕਰ ਰਹੇ ਹਾਂ, ਮਹਾਰਾਜ ਸਾਨੂੰ ਉਹਦੇ ਨਾਲ ਟੁਕਾ ਕੇ ਸਾਨੂੰ ਗੱਲਾਂ ਸਮਝਾਉਂਦੇ। ਮਹਾਰਾਜ ਫਰਮਾਉਂਦੇ ਹਉ ਵਾਰੀ ਜੀਓ ਵਾਰੀ ਸੁਖਦਾਤਾ, ਕਹਿੰਦੇ ਮੈਂ ਉਹਨਾਂ ਤੋਂ ਕਹਿੰਦੇ ਵਾਰਨੇ ਜਾਣਾ, ਕਿਹਨਾਂ ਤੋਂ, ਸੁਖਦਾਤਾ ਮਨ ਵਸਾਵਨੀਆਂ, ਜਿਨ੍ਹਾਂ ਨੇ ਉਹ ਸੁੱਖਾਂ ਦਾ ਦਾਤਾ, ਸੁਖਦਾਤਾ ਭੈ ਭੰਜਨੋ, ਉਹ ਭੈ ਖਤਮ ਕਰਨ ਵਾਲਾ ਹੈ, ਉਹ ਸਾਡੇ ਡਰ ਨੂੰ ਖਤਮ ਕਰਨ ਵਾਲਾ। ਤੇ ਇੱਕ ਥਾਂ ਤੇ ਮਹਾਰਾਜ ਕਹਿੰਦੇ ਜਾ ਦਿਨ ਵਿਸਰੇ ਪ੍ਰਾਣ ਸੁਖਦਾਤਾ, ਜਿਸ ਦਿਨ ਤੂੰ ਉਹਤੋਂ ਕਹਿੰਦੇ ਵਿਸਰ ਗਿਆ ਨਾ, ਕਹਿੰਦੇ ਵਿਸਰ ਗਿਆ ਨਾ, ਸੋ ਦਿਨ ਜਾਤ ਅਜਾਏ, ਉਹ ਦਿਨ ਤੂੰ ਕਹਿੰਦੇ ਸਮਝ ਲੈ ਕਿ ਤੇਰਾ ਵਿਅਰਥ ਹੋ ਗਿਆ, ਕਹਿੰਦੇ ਉਹ ਦਿਨ ਤੇਰਾ ਵਿਅਰਥ ਹੋ ਗਿਆ। ਇਹਨੂੰ ਮੈਂ ਹੋਰ ਥੋੜਾ ਜਿਹਾ ਖੋਲਾ, ਜਿਸ ਦਿਨ ਸਿੱਖਾ ਤੂੰ ਨਿਤ ਨੇਮ ਤੋਂ ਟੁੱਟ ਗਿਆ ਨਾ, ਸੱਤ ਬਾਣੀਆਂ ਤੋਂ ਘੱਟੋ ਘੱਟ ਇਹ ਸਾਡੀ ਸ਼ੁਰੂਆਤ ਹੈ, ਇਹ ਸਾਡੀ ਨਰਸਰੀ ਦੀ ਪੜ੍ਹਾਈ ਹੈ। ਜਿਸ ਦਿਨ ਤੂੰ ਸੱਤ ਬਾਣੀਆਂ ਤੋਂ ਟੁੱਟ ਗਿਆ ਨਾ, ਉਸ ਦਿਨ ਤੂੰ ਸਮਝ ਲਵੀਂ ਕਿ ਤੂੰ ਉਸ ਦਿਨ ਆਪਣੇ ਖਸਮ ਤੋਂ ਵਿਛੜ ਗਿਆ, ਖਸਮ ਤੋਂ ਤੂੰ ਦੂਰ ਹੋ ਗਿਆ। ਅਸੀਂ ਰੋਜ਼ਾਨਾ ਬਚਨ ਪੜ੍ਹਦੇ ਹਾਂ ਆਖਾਂ ਜੀਵਾਂ, ਸਾ ਸੰਗਤ ਜੀ ਇਸ ਪੰਕਤੀ ਨੂੰ ਨਾ ਪ੍ਰੈਕਟੀਕਲ ਕਰਕੇ ਦੇਖੀਏ, ਇੱਦਾਂ ਨਹੀਂ ਆਖਾਂ ਜੀਵਾਂ ਵਿਸਰੈ ਮਰ ਜਾਉ। ਮਹਾਰਾਜ ਕਹਿੰਦੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ। ਮਹਾਰਾਜ ਫਰਮਾਉਂਦੇ ਕਹਿੰਦੇ ਜਿਸ ਜਾ ਦਿਨ ਵਿਸਰੇ ਪ੍ਰਾਣ ਸੁਖਦਾਤਾ, ਸੋ ਦਿਨ ਜਾਤ ਅਜਾਏ, ਉਹ ਦਿਨ ਸਿੱਖਾ ਤੂੰ ਸਮਝ ਲੈ ਕਿ ਤੇਰਾ ਵਿਅਰਥ ਹੋ ਗਿਆ, ਉਹ ਦਿਨ ਤੇਰਾ ਖਤਮ ਹੋ ਗਿਆ, ਉਹ ਦਿਨ ਤੇਰਾ ਮਰ ਗਿਆ। ਤੇ ਉਸ ਦਿਨ ਮਾਫ ਕਰਨਾ, ਮਹਾਰਾਜ ਕਹਿੰਦੇ ਤੂੰ ਵੀ ਇੱਕ ਚੱਲਦੀ ਫਿਰਦੀ ਲਾਸ਼ ਦੇ ਬਰਾਬਰ ਹੈ, ਇਹ ਤੋਂ ਵੱਧ ਕੁਛ ਹੋਰ ਨਹੀਂ। ਹਉ ਵਾਰੀ ਜਿਉ ਵਾਰੀ ਸੁਖਦਾਤਾ, ਹਉ ਵਾਰੀ ਜਿਉ ਵਾਰੀ ਸੁਖਦਾਤਾ ਮਨ ਵਸਾਵਨੀਆਂ। ਤਨ ਤਨ ਗੁਰੂ ਅਮਰਦਾਸ ਜੀ ਕਹਿੰਦੇ ਮੈਂ ਉਹਨਾਂ ਜਿੰਦਾਂ ਤੋਂ ਕਹਿੰਦੇ ਵਾਰਨੇ ਜਾਣਾ, ਹਰ ਨਿਰਮਲ ਗੁਰਸ਼ਬਦ ਸਲਾਹੀ। ਬਸ ਆਹ ਹੁਣ ਆਪਣੀ ਵਿਚਾਰ ਜਿਹੜੀ ਹੈ ਨਾ, ਸ਼ਬਦ ਰਹੋ ਦੀਆਂ ਪੰਕਤੀਆਂ ਜੋ ਕਹਿਣਾ ਚਾਹੁੰਦੀਆਂ ਉਹ ਵਿਚਾਰ ਹੁਣ ਖੋਲਣ ਲੱਗੇ। ਕਹਿੰਦੇ ਹਰ ਨਿਰਮਲ ਗੁਰਸ਼ਬਦ ਸਲਾਹੀ। ਸਾ ਸੰਗਤ ਜੀ ਜਦੋਂ ਸ਼ਬਦ ਦੇ ਨਾਲ ਜੁੜਾਂਗੇ ਨਾ, ਜਦੋਂ ਸ਼ਬਦ ਦੀ ਸਿਫਤ ਸਲਾਹ ਦੇ ਨਾਲ ਜੁੜਾਂਗੇ ਨਾ, ਤੇ ਮਹਾਰਾਜ ਇੰਨੀ ਬਰਕਤ ਕਰਦੇ ਹੈ ਕਿ ਅੰਦਰ ਦੀਆਂ ਜਿਹੜੀਆਂ ਸਾਰੀਆਂ ਤ੍ਰਿਸ਼ਨਾਵਾਂ, ਜਿਹੜੀਆਂ ਸਾਰੀਆਂ ਭੁੱਖਾਂ ਨਾ, ਉਹ ਮਹਾਰਾਜ ਇੱਕ ਸਕਿੰਟ ਵਿੱਚ ਕੱਢ ਕੇ ਬਾਹਰ ਰੱਖ ਦਿੰਦੇ ਹੈ। ਇੱਕ ਤਾਂ ਇਹ, ਅੱਗੇ ਪੰਕਤੀਆਂ ਆਉਣੀਆਂ, ਆਪਾਂ ਉਹਦੀ ਵਿਚਾਰ ਪਹਿਲਾਂ ਹੀ ਕਰ ਲੈਂਦੇ ਹਾਂ। ਜਦੋਂ ਤੂੰ ਸ਼ਬਦ ਦੀ ਸਿਫਤ ਅਤੇ ਸਲਾਹ ਦੇ ਨਾਲ ਜੁੜੇਗਾ ਨਾ, ਤੇ ਮਹਾਰਾਜ ਇੱਥੋਂ ਤੱਕ ਬਰਕਤ ਕਰਦੇ ਹੈ, ਤੈਨੂੰ ਸ਼ਬਦ ਦਾ ਰੂਪ ਹੀ ਉਹ ਬਣਾ ਦੇਣਗੇ। ਅਸੀਂ ਬਚਨ ਪੜ੍ਹਦੇ ਹਾਂ ਜਪਜੀ ਸਾਹਿਬ ਦਾ, ਸਲਾਹੀ ਸਲਾਹੇ ਇਤੀ ਸੁਰਤ ਨ ਪਾਈਆ। ਕਹਿੰਦਾ ਜਿਹੜੀ ਸਲਾਹੁਣ ਯੋਗ ਪਰਮਾਤਮਾ ਹੈ ਉਹਦੀ ਸਿਫਤ ਕਰ, ਜਿਹੜਾ ਸਲਾਹੁਣ ਯੋਗ ਸੁਖਦਾਤਾ ਹੈ ਉਹਦੀ ਸਿਫਤ ਕਰ। ਸਲਾਹੀ ਸਲਾਹੇ ਇਤੀ ਸੁਰਤ ਨ ਪਾਈਆ, ਨਦੀਆਂ ਅਤੇ ਵਾਹ ਫਿਰ ਕੀ ਹੋਏਗਾ, ਪਵੇ ਸਮੁੰਦ ਨਾ ਜਾਣੀਆਂ। ਉਹ ਜਿਹੜੀਆਂ ਨਦੀਆਂ ਸਮੁੰਦਰ ਦੇ ਵਿੱਚ ਆ ਰਹੀਆਂ ਨਾ, ਉਹ ਜਦੋਂ ਸਮੁੰਦਰ ਦੇ ਵਿੱਚ ਪ੍ਰਵੇਸ਼ ਕਰਨਗੀਆਂ ਨਾ, ਉਹ ਨਦੀਆਂ ਆਪਣੀ ਹੋਂਦ ਹੀ ਖਤਮ ਕਰ ਦੇਣਗੀਆਂ। ਕੋਈ ਨਹੀਂ ਪਹਿਚਾਣ ਸਕਦਾ ਕਿ ਇਹ ਪਾਣੀ ਨਦੀ ਦਾ ਪਾਣੀ ਹੈ, ਇਹ ਸਮੁੰਦਰ ਦਾ ਪਾਣੀ ਹੈ। ਮਹਾਰਾਜ ਕਹਿੰਦੇ ਤੂੰ ਉਸ ਪਰਿਪੂਰਨ ਪਰਮਾਤਮਾ ਦੀ ਸਿਫਤ ਕਰ, ਸ਼ਬਦ ਦੀ ਸਿਫਤ ਕਰ, ਸ਼ਬਦ ਦੀ ਸਿਫਤ ਤੇ ਸਲਾਹ ਦੇ ਨਾਲ ਜੁੜ, ਤੇ ਪਰਮਾਤਮਾ ਤੈਨੂੰ ਸ਼ਬਦ ਦਾ ਰੂਪ ਹੀ ਬਣਾ ਦੇਣਗੇ। ਕਿਉਂਕਿ ਸ਼ਬਦ ਕੀ ਹੈ, ਆਰੰਭ ਵਾਲੀਆਂ ਪੰਕਤੀਆਂ ਮਹਾਰਾਜ ਕਹਿੰਦੇ ਸ਼ਬਦ ਕੀ ਹੈ, ਨਿਰਮਲ ਸ਼ਬਦ, ਉਹ ਜਿਹੜਾ ਸ਼ਬਦ ਹੈ ਨਾ ਉਹ ਮੈਲ ਤੋਂ ਰਹਿਤ ਹੈ। ਤੇ ਜਦੋਂ ਸ਼ਬਦ ਦੀ ਸਲਾਹ ਤੇ ਸਿਫਤ ਨਾਲ ਜੁੜੇਗਾ ਨਾ, ਤੇਰੇ ਅੰਦਰੋਂ ਵੀ ਮੈਲ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਇਸ ਕਰਕੇ ਸ਼ਬਦ ਦੀ ਸਿਫਤ ਸਲਾਹ ਕਰਨੀ, ਤਾਂ ਜੋ ਦੂਸਰੀ ਗੱਲ ਜੀ,
ਅਸੀਂ ਜਿਸ ਤਰ੍ਹਾਂ ਦੇ ਇਨਸਾਨ ਦੇ ਨਾਲ ਜੁੜਾਂਗੇ, ਜਿਸ ਤਰ੍ਹਾਂ ਦੀ ਹਸਤੀ ਦੇ ਨਾਲ ਜੁੜਾਂਗੇ, 101% ਉਸ ਤਰ੍ਹਾਂ ਦੀਆਂ ਸਾਡੇ ਅੰਦਰ ਆਦਤਾਂ ਆ ਜਾਣਗੀਆਂ। ਇਹ ਗੱਲ ਮੰਨਣੀ ਪਵੇਗੀ। ਜਿਸ ਤਰ੍ਹਾਂ ਦੀ ਸੰਗਤ ਕਰਾਂਗੇ, ਜਿਸ ਤਰ੍ਹਾਂ ਦੇ ਰੋਜ਼ਾਨਾ ਲੋਕਾਂ ਦੇ ਨਾਲ ਵਿਚਰਾਂਗੇ, ਇਹ ਗੱਲ ਮੰਨਣੀ ਪਵੇਗੀ। ਜੇ ਅਸੀਂ ਵਿੱਚੋਂ ਪਰਮਾਤਮਾ ਨੂੰ ਵਿਸਾਰ ਦਿੱਤਾ ਤੇ ਅਸੀਂ ਉਹਦੇ ਜਿਹੜੇ ਗੁਣ ਹੈ ਜਾਂ ਔਗਣ ਕੁਛ ਵੀ ਹੈਗੇ ਹੈ ਉਹ ਅਸੀਂ ਗ੍ਰਹਿਣ ਸ਼ੁਰੂ ਕਰਨੇ ਸ਼ੁਰੂ ਕਰ ਦੇਵਾਂਗੇ। ਇੱਥੇ ਮਹਾਰਾਜ ਕਹਿੰਦੇ, ਮਹਾਰਾਜ ਫਰਮਾਉਂਦੇ, ਹਰ ਨਿਰਮਲ ਗੁਰ ਸ਼ਬਦ ਸਲਾਹੀ, ਉਹ ਜਿਹੜਾ ਨਿਰਮਲ ਸ਼ਬਦ ਹੈ ਉਹਦੀ ਸਿਫਤ ਸਲਾਹ ਕਰ ਤੇ ਤੇਰੇ ਅੰਦਰੋਂ ਸੁਣ, ਤਿਸਾ ਮਿਟਾਵਨੀਆ, ਉਹਦੀ ਸ਼ਬਦ ਸਿਫਤ ਤੇ ਸਲਾਹ ਦੇ ਨਾਲ ਜੁੜ ਕਰ ਤੇ ਸੁਣ, ਤੇਰੇ ਅੰਦਰੋਂ ਜਿਹੜੀ ਤ੍ਰਿਸ਼ਨਾ ਹੈਗੀ ਹੈ, ਭੁੱਖ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਦਰਅਸਲ ਇਹ ਜਿਹੜੀ ਤ੍ਰਿਸ਼ਨਾ ਨਾ, ਇਹੋ ਹੀ ਇਨਸਾਨ ਨੂੰ ਜੀ ਨਹੀਂ ਦਿੰਦੀ, ਕਿਉਂਕਿ ਤ੍ਰਿਸ਼ਨਾ ਖਤਮ ਹੋ ਜਾਵੇ ਤੇ ਸੰਤੋਖ ਆ ਜਾਵੇਗਾ। ਜਿਸ ਦਿਨ ਤ੍ਰਿਸ਼ਨਾ ਦੀ ਸਮਾਪਤੀ ਹੋ ਗਈ ਉਸ ਦਿਨ ਸੰਤੋਖ ਆ ਜਾਵੇਗਾ, ਉਹਦਾ ਜੀਵਨ ਜਿਹੜਾ ਉਹ ਰੁਕ ਜਾਵੇਗਾ। ਜੀਵਨ ਰੁਕਣ ਦਾ ਮਤਲਬ ਜਿਹੜੀਆਂ ਉਹਦੀਆਂ ਇੰਦਰੀਆਂ ਜਿਹੜੀਆਂ ਬਾਹਰਲੇ ਪਾਸੇ ਨੂੰ ਦੌੜਦੀਆਂ ਪਈਆਂ ਉਹ ਸੰਕੋਚੀਆਂ ਜਾਣਗੀਆਂ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਜਾਣਗੀਆਂ। ਮਹਾਰਾਜ ਫਰਮਾਉਂਦੇ, ਕਹਿੰਦੇ ਉਹਦੀ ਸਿਫਤ ਕਿਉਂ ਕਰਨੀ ਹੈ, ਸ਼ਬਦ ਦੀ ਸਿਫਤ ਕਿਉਂ ਕਰਨੀ ਹੈ, ਕਿਉਂਕਿ ਨਿਰਮਲ ਸ਼ਬਦ, ਨਿਰਮਲ ਹੈ ਬਾਣੀ, ਉਹਦਾ ਜਿਹੜਾ ਸ਼ਬਦ ਹੈ ਨਾ ਪਰਮਾਤਮਾ ਦਾ, ਉਹ ਵੀ ਕਹਿੰਦੇ ਮੈਲ ਤੋਂ ਰਹਿਤ ਹੈ ਤੇ ਉਹਦੀ ਜਿਹੜੀ ਬਾਣੀ ਹੈ ਪਰਮਾਤਮਾ ਦੀ ਉਹ ਵੀ ਕਹਿੰਦੇ ਮੈਲ ਤੋਂ ਰਹਿਤ ਹੈ। ਨਿਰਮਲ ਜੋਤ ਸਭ ਮਾਹੇ ਸਮਾਣੀ, ਤੇ ਉਸ ਪਰਿਪੂਰਨ ਪਰਮਾਤਮਾ ਦੀ ਜਿਹੜੀ ਜੋਤ ਹੈ ਨਾ ਉਹ ਸਾਰਿਆਂ ਦੇ ਵਿੱਚ ਕਹਿੰਦੇ ਬੈਠੀ ਹੋਈ ਹੈ ਸਾਰਿਆਂ ਦੇ ਵਿੱਚ। ਕੱਲ ਵੀ ਆਪਾਂ ਬੇਨਤੀ ਕੀਤੀ ਸੀ, ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਲੇਕਿਨ ਚਾਨਣ ਕਦੋਂ ਹੋਵੇਗਾ? ਅਗਲੀ ਪੰਕਤੀ ਹੋਏਗੀ ਤੇ ਚਾਨਣ ਹੋਏਗਾ। ਗੁਰ ਸਾਖੀ ਜੋਤ, ਜਦੋਂ ਤੂੰ ਗੁਰੂ ਦੀ ਦੱਸੀ ਹੋਈ ਸਿੱਖਿਆ ਤੇ ਚੱਲੇਗਾ। ਗੁਰ ਸਾਖੀ ਜੋਤ ਪ੍ਰਗਟ ਹੋਏ। ਮਹਾਰਾਜ ਫਰਮਾਉਂਦੇ, ਨਿਰਮਲ ਜੋਤ ਸਭ ਮਾਹੇ ਸਮਾਨੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਸਾਚੇ ਤੇ ਪਵਨਾ ਪਿਆ। ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਸਾਚੇ ਤੇ ਪਵਨਾ ਪਿਆ, ਪਰਮਾਤਮਾ ਨੇ ਸਾਰੇ ਕੰਮ ਕੀਤੇ। ਪਹਿਲਾਂ ਹਵਾ ਤਿਆਰ ਕੀਤੀ, ਹਵਾ ਤੋਂ ਪਾਣੀ ਬਣਿਆ, ਪਾਣੀ ਤੋਂ ਜਿਹੜਾ ਪਾਣੀ ਵਾਲਾ ਜੀਵ ਸੀ ਉਹ ਬਣਿਆ, ਤਿੰਨ ਭਵਨ ਬਣੇ। ਫਿਰ ਮਹਾਰਾਜ ਕਹਿੰਦੇ ਉਸ ਪਰਮਾਤਮਾ ਨੇ ਬਣਾ ਕੇ ਘਟ ਘਟ ਜੋਤ ਸਮੋਏ। ਨਿਰਮਲ ਜੋਤ ਸਭ ਮਾਹੇ ਸਮਾਨੀ, ਸਾਚੇ ਤੇ ਪਵਨਾ ਪਿਆ। ਸਾਇੰਸ ਦਾ ਫਾਰਮੂਲਾ ਜੀ, ਪਾਣੀ ਦਾ ਫਾਰਮੂਲਾ ਇਹ ਹੈ, ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ। ਹਰ ਹਿਰਦੇ ਦੇ ਵਿੱਚ ਉਸ ਪਰਿਪੂਰਨ ਪਰਮਾਤਮਾ ਨੇ ਆਪਣੇ ਆਪ ਨੂੰ ਟਿਕਾ ਲਿਆ। ਮਹਾਰਾਜ ਫਰਮਾਉਂਦੇ, ਨਿਰਮਲ ਜੋਤ ਸਭ ਮਾਹੇ ਸਮਾਨੀ, ਨਿਰਮਲ ਬਾਣੀ ਹਰ ਸਾ ਲਾਹੀ, ਜਪ ਹਰ ਨਿਰਮਲ ਮੈਲ ਗਵਾਵਨੀਆ। ਕਿੰਨੀ ਕੁ ਮੈਲ ਲੱਗੀ ਹੋਈ ਹੈ, ਕਿੰਨੀ ਕੁ ਮੈਲ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਉਸ ਸ਼ਬਦ ਦੇ ਨਾਲ ਜੁੜ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਏ ਉਹ ਧੋਏ। ਮਹਾਰਾਜ ਅੱਗੇ ਫਰਮਾਉਂਦੇ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਇਹਦੇ ਹਾਲਾਤ ਬੜੇ ਭੈੜੇ ਹੋਏ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆ ਖਨਲੀ ਧੋਤੀ ਉਜਲੀ ਨਾ ਹੋਵ ਈ। ਹੋਵ ਈ ਉਹ ਨਹੀਂ ਕਹਿੰਦੇ ਸਾਫ ਹੋਣੀ, ਜਿਹੜੀ ਕਹਿੰਦੇ ਟਾਕੀ ਕੋਹਲੂ ਨੇ ਕਹਿੰਦੇ ਜਦੋਂ ਤੇਲ ਪੀੜਦਾ ਉੱਥੇ ਰੱਖੀ ਹੋਈ ਹੈ, ਕਿਉਂਕਿ ਉਸ ਟਾਕੀ ਦੀ ਤੰਦ ਤੰਦ ਦੇ ਵਿੱਚ ਕਹਿੰਦੇ ਸਰੋਂ ਦਾ ਤੇਲ, ਜਿਹੜਾ ਤੇਲ ਹੈ ਨਾ ਉਹ ਫਸ ਗਿਆ ਹੋਇਆ, ਜਦੋਂ ਉਹਨੂੰ ਸਾਬਣ ਨਾਲ ਧੋਵਾਂਗੇ ਉਹਦੇ ਅੰਦਰੋਂ ਥੰਧਿਆਈ ਜਿਹੜੀ ਹੈ ਉਹ ਨਹੀਂ ਜਾਵੇਗੀ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸਾਡਾ ਮਨ ਜਿਹੜਾ ਨਾ ਉਹ ਮੈਲਾ ਹੋ ਗਿਆ, ਜੇਕਰ ਇਹ ਮਨ ਨੂੰ ਕਿਤੇ ਸ਼ਬਦ ਦੇ ਨਾਲ ਜੋੜ ਦਈਏ ਤੇ ਇਹਦੇ ਅੰਦਰ ਦੀ ਜਿਹੜੀ ਮੈਲ ਹੈ ਨਾ ਉਹ ਖਤਮ ਹੋ ਜਾਵੇਗੀ। ਕਿਉਂਕਿ ਸ਼ਬਦ, ਫਿਰ ਆਰੰਭ ਵਾਲੀਆਂ ਪੰਕਤੀਆਂ ਤੇ ਖਿਆਲ ਕਰਨਾ, ਨਿਰਮਲ ਸ਼ਬਦ, ਜਿਸ ਤਰ੍ਹਾਂ ਦਾ ਸ਼ਬਦ ਨਿਰਮਲ ਹੈ, ਜਦੋਂ ਸ਼ਬਦ ਦੇ ਨਾਲ ਜੁੜਾਂਗੇ ਤੇ ਸਾਡਾ ਅੰਦਰ ਵੀ ਉਸੇ ਤਰ੍ਹਾਂ ਦਾ ਨਿਰਮਲ
हो जाएगा। महाराज फरमाउंदे निर्मल बाणी हर सा लाही जप हर निर्मल मैल गवावनिया, तेरे अंदरों कहिंदे मैल जिहड़ी ना वह खत्म हो जाएगी। हौ वारी जियो वारी सुखदाता मन वसावनिया, हर निर्मल गुर शब्द सलाही शब्दो सुन तिसा मिटावनिया रहाओ। महाराज फरमाउंदे अगलियां पंक्तियां निर्मल नाम वस्या मन आए, नाम की है। असी बहुत कहने नाम की है नाम की है, सा संगत जी नाम एक ऐसी हस्ती है, ध्यान दियो, एक ऐसी शक्ति है जेड़ी संसार दे विच ते निरंकार दे विच एक पुल का काम कर रही है। अगर असी संसार तो निरंकार तक पहुंचना चाहते हाँ तो सानू नाम का सहारा लेना पवेगा, क्योंकि एक पासे है संसार। मैं तुहानू उदाहरण दियांगा गुरु ग्रंथ साहिब दे विचों, और विचकार महाराज ने नाम रखिया, एक पासे है निरंकार दूसरे पासे है संसार। वो नाम की करदा संसार वाले पासियों साड़ी बांह पकड़दा और बांह पकड़ के उन्हूं निरंकार दे हाथ विच फड़ा देंदा, क्योंकि विचकार नाम है। नाम एक ऐसी हस्ती है, नाम एक ऐसी शक्ति है। और इत्थों तक विद्वाना ने लिखिया नाम ते कहिंदे एक रीढ़ की हड्डी है, जिस तरह रीढ़ की हड्डी तो बगैर इंसान जेड़ा वो अपने रोजाना दे जेड़े किरत है कर्म है वह नहीं कर सकता, नाम तो बगैर भी कहिंदे वो इंसान जेड़ा ना वो अपना आत्मक जीवन जेड़ा वो कदी नहीं जी सकता। मैं बेनती कर रहा सी नाम सेंटर विच रखिया, क्योंकि नाम एक पुल है, पुल तो बगैर संसार वाले पासे निरंकार वाले पासे नहीं जा सकते। महाराज फरमाउंदे आपीने आप साजियो, एक पासे निरंकार आ गया, आपीने रचियो नौ विचकार नाम आ गया, फिर दुई कुदरत साजी है। तीजे नंबर ते महाराज ने दूजे नंबर ते की किता, महाराज ने वो जरा संसार बनाया। बड़े ध्यान दे नाल, नाम एक पुल है जिहड़ा संसार ते निरंकार दे विचकार है। अगर असी संसार वाले पासे तो निरंकार दे कोल जाना चाहुंदे हां ते सानू नाम दा जिहड़ा आसरा ओ लेना पवेगा। महाराज फरमाउंदे दूसरी गल, नानक कै घर केवल, नाम तो बगैर नानक दे घर च कुछ नहीं है। ते असी बचन भी पढ़दे हां, जिन्नी नाम ते आया गए मशक्कत काल, नानक ते मुख उजले केती छुट्टी। उन्हां दी अपनी नहीं, वह पता नहीं किन्नियां दी बंद खलासी जिहड़ी आ उह नाल करवा के चले जाणगे। महाराज फरमाउंदे निर्मल नाम वस्या मन आए, निर्मल जिहड़ा नाम है वह उहदे मन दे विच कहिंदे वस के आ गया। फिर की हो गया, मन तन निर्मल माया मोह गवाए, फिर उदा माया दे नाल जेड़ा प्यार सी ना वो खत्म हो गया, उदा मन भी निर्मल हो गया, उदा तन भी निर्मल हो गया। हुण तन निर्मल होण दा की मतलब है? मन ते मन लिया ते चलो मन सानू देखदा भी नहीं गा, मन लिया भी कह दिता गुरु साहब ने मन निर्मल ते मन लिया, तन किदा निर्मल होवे? ये जेड़ा तन, तन दे ना असी अखां इस तन ते लगियां, ये तन ते साडे कन लगे, ये तन ते साड़ी जीव लगी, ये लगे उस तो बाद इस तन दे नाल साड़ियां बाहां लगियां, हथ लगे इस तन दे नाल साड़ियां लत्तां लगियां। महाराज देखो की फरमाउंदे, कहिंदे इन्हां दे नाल तू करनी सी सेवा, ते सेवा करके तेरे जीवन दे विच आउणा सी संतोख। जदों निर्मल होवेगा ना फिर तेरे अंदर संतोख आ जाएगा। महाराज फरमाउंदे सेव कीती संतोख ई, आ जड़ियां तेरियां अखां ना ये फिर पराए रूप नूं नहीं देखणगियां, पराए रूप नूं देखण दी बजाए इहदे अंदर संतोख आ जाएगा। बड़े ध्यान दे, असी शब्द पढ़ जाने आसा दी वार दा, सेव कीती संतोख ई जिनी सचो सच त्याया। आ जड़े तेरे कन है, ये कन तेरे बाहरले जड़े गंदन वैन है उन्हां तो संतोखे जाणगे, उन्हां तो खत्म होके महाराज कहिंदे बाणी दे नाल जुड़ जाणगे। मेरे मोहन सर्वनी ए ना सुनाए, साकत गीत नाद धुन गावत बोलत बोल अजाई, बोलत बोल अजाए। आ जड़ियां तेरियां अखां एह नेत्रो मेरेओ, हर तुम मैं जोत तेरे विच ते परमात्मा दी जोत। तू जिधर भी देखेगा वेख पराइयां चंगियां, मावां भैणां धीआं
तेरी अखां तेरियां संतोखियां जाणगियां। आ है अखां दा निर्मल होना, अखां दे विचों गंद निकलना, कन्नां दे विचों गंद निकलना। आ जिहड़ी रसना, ए रसना तू अनरस राच रही, तेरी प्यास ना जाए, प्यास ना जाए होरत किते, जिचर हर रस पले ना पाए। ते मैं इत्थे एक बारी बेनती कर गया सी अपने पहले दीवाना दे विच, एक विद्वान पता रसना दे बारे की लिखदा, कहिंदा जिहबा बोलन हारी है, जिन्ने पुआड़े पाए है इस संसार दे विच, चाहे अपना घर है चाहे संसार है, चाहे एक देश दूजे देश दे नाल, माफ करना ये जबान ने पुआड़े पाए हुए है, ये जबान ने पुआड़े पाए। तो वही विद्वान लिखता कहिंदा जिहबा बोलन हारी है, बोले आल पताल, तू कहिंदा जबान दे नाल दुनिया नू गालां कढ़ियां, गुआंढियां नू गालां कढ़ियां, मां नू गाल कढ़ी, सस ने नूह नू, नूह ने सस नू माड़ा चंगा किया, जेठ नू किया, जेबा बोलन हारी है, बोले आल पताल, बोल के हुण जबान ने की किता, तू ता अंदर वड़ गई। शाम नू हुण पंचायत होनी है ना जी, ते हुण पंचायत विच पंचायत दे मैंबर ने यह थोड़ी कहना सरपंच ने भी जबान नू बाहर कढ़ो ते छित्र पैने, नहीं छित्र ते तेरे सिर च पैने। महाराज कहिंदे जेबा बोलन हारी है, बोले आल पताल, तू ता अंदर वड़ गई, छित्र सहे कपाल, ए रसना तू अन रस राच रही, तेरी प्यास ना जाए, प्यास ना जाए होरत किते, जिचर हर रस पले ना पाए। जिनी ए है जी तेरी जबान दा निर्मल होना। हुण आपां गल करिए हत्थां दी, ए हाथ जेड़े है ना महाराज कहिंदे है त्रिग है, कहिंदे फिटे मूँह कहिंदे इन्हां हत्थां दे, जे ए कहिंदे गुरु दी आके सेवा नहीं करदे। त्रिग हाथ पैर होर निफल करनी, भाई साहब भाई गुरदास जी कहिंदे इन्हां हत्थां ते पैरां दा कहिंदे तेनू लगना नहीं चाहिदा तेरे शरीर नूं, जे ए हाथ ते पैर कहिंदे गुरु दी सेवा दे विच आके नहीं जुड़दे, किसे गरीब दे वास्ते नहीं, ये कहिंदे तेरे हाथ जिहड़े वधदे उहदे मूंह दे विच निवाला देण वास्ते नहीं वधदे, कहिंदे इन्हां हत्थां ते पैरां दा कहिंदे कोई फायदा नहीं। इस तरीके दे नाल तेरा जिहड़ा तन ते मन जिहड़ा ना ओ महाराज कहिंदे निर्मल हो जाएगा, मन निर्मल होवेगा बाणी दे नाल, ते तन निर्मल होवेगा तेरा सेवा दे नाल, मन निर्मल होवेगा सिमरन दे नाल, ते तन तेरा निर्मल जिहड़ा ओ होवेगा सेवा दे नाल। साध संगत जी महाराज फरमाउंदे निर्मल नाम वसिया मन आए, जदों ओ नाम तेरे अंदर वस जाएगा ना, ते फिर तेरा मन तन निर्मल माया मोह गवाए। ये जिहड़ी माया दी दौड़, माया कल भी बेनती कीती सी, माया कल्ला पैसा नहीं है साध संगत जी, रंगी रंगी भांति कर कर जिनसी माया, कबीर आई मुझे पे, बाबा कबीर जी कहिंदे मेरे कोल भी माया आई, एक नूं ते कहिंदे आई ते भजाती, मुड़ के नवा रूप लैके आ गई कहिंदे मेरे कोल, कहिंदे बाबा कबीर जी कहिंदे नवें नवें रूपां दे विच कहिंदे माया आई मेरे कोल, कहिंदे ते फिर मैं अपने गुरु नूं पुछिया वी मैं की करां, गुरु कहिंदे कुछ ना कर, तू आके मेरे को मत्था टेक दे, कहिंदे बस होर कुछ नहीं करना, कहिंदे गुरु कहिंदे मेरे को आके मत्था टेक दे, मैं आप ही कहिंदे माया दे टुकड़े करके कहिंदे मैं तेरे तो कहिंदे दूर दूर कर देवांगा। कबीर आई मुझे पे अनेक करे कर भांत, हम राखे गुर अपने उन कीनो आदेश, कहिंदे गुरु ने मैनू हुक्म कीता कि मत्था टेक दे, मैं तेनू आप ही कहिंदे रख लवांगा। महाराज फरमाउंदे कि जदों तेरा मन ते तन निर्मल हो जाएगा ना, तेरे अंदरों माया दे नाल जिहड़ा प्यार ना, नाको काटी कानो काटी काट कूट के वढ़ती उन्हूं, कहिंदे नक कन उहदे वढ़ के टुकड़े करके माया दे, कहिंदे बाबा कबीर जी कहिंदे भजा दित्ते, कहिंदे निर्मल गुण गावे नित साचे के निर्मल नाद वजावन आ, जदों तू ओदे गुण गावेंगा ना महाराज दे, फिर तेरी अवस्था की बनेगी, बड़े प्यार ना सुनियो, तेरे अंदर एक कहिंदे निर्मल नाद कहिंदे वजना शुरू हो जाएगा, आवाज अनहद नाद जिन्हों कहा, जिस नाद की कदी भी मौत नहीं हुंदी, अनहद जिहदी मौत नहीं है कदी भी, जिहदी कदी भी मौत नहीं है, वह किदां वजेगा। बाबा कबीर जी नूं पुछ लीए, बाबा कबीर जी कहिंदे संतोह मन पवने सुख बनिया, मन पवने, मन मेरा हवा दे वांगू कहिंदे कि चंचल सी, कहिंदे ठीक है, ते मैं कहिंदे जदों गुरु नाल जुड़िया ते सुख आ गया मन विच, कहन दा भाव कि मन टिक गया। हुण असीं निशान साहब दा फरल वेखदे आ ना, ये फरल 24 घंटे 12 महीने तकरीबन ये हिलदा ही रहिंदा है, चंचलता फरल विच,
ਹਵਾ ਦੇ ਕਰਕੇ, ਕਿਉਂਕਿ ਹਵਾ ਨੂੰ ਹਿਲਾਉਂਦੀ ਹੈ ਨਾ। ਅਤੇ ਮਹਾਰਾਜ ਕਹਿੰਦੇ ਬਾਬਾ ਕਬੀਰ ਜੀ ਅੰਦਰ ਨਾਦ ਕਿਵੇਂ ਵੱਜੇਗਾ, ਦੇਖੋ ਅੰਦਰ ਨਾਦ ਵੱਜਣ ਦਾ ਤਰੀਕਾ ਬਾਬਾ ਕਬੀਰ ਦੱਸਦੇ ਆ। ਕਹਿੰਦੇ ਸੰਤੋ ਮਨ ਪਵਨੈ ਸੁਖ ਬਣਿਆ, ਕਿਛ ਯੋਗ ਪ੍ਰਾਪਤ ਗਣਿਆ, ਅਤੇ ਗੁਰੂ ਨੇ ਕੀ ਕੀਤਾ, ਗੁਰ ਦਿਖਲਾਈ ਮੋਰੀ। ਗੁਰੂ ਨੇ ਜਿਹੜੇ ਮੇਰੇ ਅੰਦਰ ਸੁਰਾਖ ਸੀ ਨਾ, ਜਿਨ੍ਹਾਂ ਦੇ ਅੰਦਰ ਦੀ ਕਾਮ ਆ ਰਿਹਾ, ਜਿਨ੍ਹਾਂ ਦੇ ਅੰਦਰ ਦੀ ਕ੍ਰੋਧ ਆ ਰਿਹਾ, ਜਿਨ੍ਹਾਂ ਦੇ ਅੰਦਰ ਦੀ ਲੋਭ ਆ ਰਿਹਾ, ਜਿਨ੍ਹਾਂ ਦੇ ਅੰਦਰ ਦੀ ਅਹੰਕਾਰ ਆ ਰਿਹਾ, ਇਹ ਕਹਿੰਦੇ ਸੁਰਾਖ ਦਿਖਾ ਦਿੱਤੇ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ, ਜਿਹਦੇ ਵਿੱਚੋਂ ਦੀ ਕਹਿੰਦੇ ਇਹ ਨਿਕਲ ਨਿਕਲ ਕੇ ਮੇਰੇ ਅੰਮ੍ਰਿਤ ਰੂਪੀ ਜਿਹੜੇ ਗੁਣ ਸੀ ਨਾ ਉਹਨਾਂ ਦੀ ਕਹਿੰਦੇ ਚੋਰੀ ਕਰਦੇ ਸੀ। ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਤੇ ਕਰਦੇ ਕੀ ਆ ਅੰਮ੍ਰਿਤ ਲੂਟੇ, ਤੇਰੇ ਚੰਗੇ ਗੁਣਾਂ ਨੂੰ ਇਹ ਲੁੱਟਦੇ ਪਏ ਆ। ਅੰਮ੍ਰਿਤ ਲੂਟੇ, ਮਨ ਮੁੱਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਮਹਾਰਾਜ ਕਹਿੰਦੇ ਕਹਿੰਦੇ ਸੰਤੋ ਮਨ ਪਵਨੇ ਸੁਖ ਬਣਿਆ, ਕਿਛ ਯੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਤੇ ਫਿਰ ਮੈਂ ਕੀ ਕੀਤਾ, ਮੂੰਦ ਲਈਏ ਦਰਵਾਜ਼ੇ, ਮਾਰਲੇ ਤਾਲੇ, ਕਹਿੰਦੇ ਵੱਡੇ ਵੱਡੇ ਦਰਵਾਜ਼ੇ ਬੰਦ ਕਰਤੇ, ਕਹਿੰਦੇ ਇਹਨਾਂ ਨੂੰ ਆਪਣੇ ਅੰਦਰ ਤੋਂ ਆਉਣ ਤੋਂ ਕਹਿੰਦੇ ਰੋਕ। ਦੇਖੋ ਮਹਾਰਾਜ ਸਾਨੂੰ ਹਰ ਗੱਲ ਦੱਸਦੇ ਆ, ਜੇ ਅਸੀਂ ਵੀ ਰਾਤ ਨੂੰ ਆਪਣੇ ਦਰਵਾਜ਼ੇ ਬੰਦ ਕਰਕੇ ਨਹੀਂ ਸੋਵਾਂਗੇ, ਚੋਰ ਸਾਨੂੰ ਲੁੱਟ ਕੇ ਲੈ ਜਾਵੇਗਾ। ਰਾਤ ਦੇ ਦਰਵਾਜ਼ੇ ਬੰਦ ਕਰਦੇ ਹੋ ਨਾ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ। ਤੇ ਮਹਾਰਾਜ ਕਹਿੰਦੇ ਉਹ ਨਾ ਇਕੱਲੇ ਕਰ, ਜਿਹੜੇ ਅੰਦਰ ਤੇਰੇ ਚੋਰੀਆਂ ਆ ਰਹੀਆਂ ਉਹਨਾਂ ਨੂੰ ਵੀ ਕਹਿੰਦੇ ਬੰਦ ਕਰ, ਕਹਿੰਦੇ ਉਹਨਾਂ ਤੇ ਵੀ ਤਾਲੇ ਉਹਦੇ ਬਰਾਬਰ ਦੇ ਲਾ, ਤਾਂ ਜੋ ਕੋਈ ਆ ਨਾ ਜਾਵੇ, ਤੇਰੇ ਅੰਦਰ ਆ ਕੇ ਕੋਈ ਲੁੱਟ ਨਾ ਲਵੇ। ਮਹਾਰਾਜ ਫਰਮਾਉਂਦੇ ਸੰਤੋ ਮਨ ਪਵਨੇ ਸੁਖ ਬਣਿਆ, ਕਿਛ ਯੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪਰਤ ਹੈ ਚੋੜੀ, ਮੂੰਹ ਲੀਏ ਦਰਵਾਜ਼ੇ ਬਾਜੀਅਲੇ ਅਨਹਦ ਬਾਜੇ। ਫਿਰ ਮੇਰੇ ਅੰਦਰ ਕਹਿੰਦੇ ਉਹ ਨਾਦ ਜਿਹੜਾ ਸੀ ਨਾ ਉਹ ਵੱਜਣਾ ਸ਼ੁਰੂ ਹੋ ਗਿਆ, ਇਹ ਮੈਨੂੰ ਗੁਰੂ ਦੀ ਬਖਸ਼ਿਸ਼ ਹੋਈ। ਮਹਾਰਾਜ ਇੱਥੇ ਫਰਮਾਉਂਦੇ ਜਦੋਂ ਤੂੰ ਉਹਦੇ ਗੁਣਾਂ ਨੂੰ ਗਾਵੇਂਗਾ ਨਾ, ਉਸ ਪਰਮਾਤਮਾ ਦੇ, ਵੈਸੇ ਅਸੀਂ ਪਰਮਾਤਮਾ ਦੇ ਗੁਣ ਗਾ ਨਹੀਂ ਸਕਦੇ, ਬਟ ਫਿਰ ਵੀ ਮਹਾਰਾਜ ਕਹਿੰਦੇ ਤੂੰ ਗਾ, ਤੂੰ ਉਹਦੇ ਤੱਕ ਤੇਰੀ ਪਹੁੰਚ ਨਹੀਂ ਹੋ ਸਕਦੀ, ਪਰ ਫਿਰ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕਰ, ਪਹੁੰਚ ਕਰਨ ਦੀ ਆਸ ਕਰ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣਨ ਸਾਕੂ, ਤੂੰ ਠਾਕੁਰ ਊਚ। ਉਹਦੇ ਗੁਣਾਂ ਨੂੰ ਨਹੀਂ ਗਾ ਸਕਦੇ, ਬਟ ਫਿਰ ਵੀ ਮਹਾਰਾਜ ਕਹਿੰਦੇ ਤੂੰ ਉਹਦੇ ਗੁਣ ਗਾ, ਉਹਦੇ ਗੁਣਾਂ ਨੂੰ ਗਾਉਣ ਦੀ ਕੋਸ਼ਿਸ਼ ਕਰ, ਕਿਉਂਕਿ ਜਦੋਂ ਤੂੰ ਉਹਨਾਂ ਦੇ ਗੁਣਾਂ ਨੂੰ ਗਾਉਣ ਦੀ ਕੋਸ਼ਿਸ਼ ਕਰੇਗਾ ਨਾ, ਤੇ ਤੇਰੇ ਅੰਦਰ ਇੱਕ ਕਹਿੰਦੇ ਅਨਹਦ ਜਿਹੜਾ ਨਾਦ ਹੈ ਨਾ ਉਹ ਵੱਜਣਾ ਸ਼ੁਰੂ ਹੋ ਜਾਵੇਗਾ। ਨਿਰਮਲ ਗੁਣ ਗਾਵੇ ਨਿਤ ਸਾਚੇ ਕੇ, ਉਸ ਪਰਿਪੂਰਨ ਪਰਮਾਤਮਾ ਦੇ ਕਹਿੰਦੇ ਗੁਣ ਗਾ, ਨਿਰਮਲ ਨਾਦ ਵਜਾਵਣਿਆ, ਬੰਦੇ ਦੇ ਨਾ ਕਿਤੇ ਗੁਣੀ ਇਕੱਲੇ ਗਾਈਆ, ਕਿਉਂਕਿ ਇਸ ਬੰਦੇ ਨੇ ਇੱਥੇ ਨਹੀਂ ਰਹਿਣਾ ਹੈਗਾ, ਦੋ ਚਾਰ ਦਿਨ ਦੀਆਂ ਖੁਸ਼ੀਆਂ ਤੈਨੂੰ ਦੇ ਜਾਵੇਗਾ, ਲੇਕਿਨ ਜਿਹੜਾ ਅਸਲੀ ਖੁਸ਼ੀਆਂ ਦਾ ਖਜ਼ਾਨਾ ਨਾ ਉਹ ਤੇ ਸਭ ਸੁੱਖ ਦਾਤਾ ਰਾਮ ਹੈ, ਉਹ ਤੇ ਪਰਿਪੂਰਨ ਪਰਮਾਤਮਾ ਹੀ ਹੈ। ਮਹਾਰਾਜ ਫਰਮਾਉਂਦੇ ਨਿਰਮਲ ਗੁਣ ਗਾਵੇ ਨਿਤ ਸਾਚੇ ਕੇ, ਨਿਰਮਲ ਨਾਦ ਵਜਾਵਨਿਆ। ਅਗਲਾ ਬਚਨ ਜੀ ਬੜਾ ਪਿਆਰਾ ਜੀ, ਨਿਰਮਲ ਅੰਮ੍ਰਿਤ ਗੁਰ ਤੇ ਪਾਇਆ, ਇਹ ਕਿੱਥੋਂ ਮਿਲਣਾ ਜੀ, ਜਿਸ ਜਲਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਉਹ ਅੰਮ੍ਰਿਤ ਦੀ ਪ੍ਰਾਪਤੀ, ਉਹ ਨਾਮ ਜਲ ਜਿਹਨੇ ਤੇਰੀ ਆਤਮਾ ਦੇ ਅੰਦਰ ਨਾ ਰਸ ਭਰਨਾ ਆਪਣਾ, ਉਹ ਤੈਨੂੰ ਸਿਰਫ ਤੇ ਸਿਰਫ ਪਰਿਪੂਰਨ ਪਰਮਾਤਮਾ ਕੋ ਮਿਲਣਾ, ਗੁਰੂ ਕੋ ਮਿਲਣਾ। ਸੁਰ ਨਰ ਮੁਨਜਨ ਅੰਮ੍ਰਿਤ ਖੋਜ ਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਸੱਚਾ ਮਨ ਵਸਾਇਆ। ਇਹ ਜਿਹੜਾ ਅੰਮ੍ਰਿਤ ਨਾਮ ਰੂਪੀ ਅੰਮ੍ਰਿਤ ਹੈ, ਜਲ ਰੂਪੀ ਅੰਮ੍ਰਿਤ ਹੈ, ਜਿਸ ਜਲਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਗੁਰੂ ਨਾਨਕ ਸਾਹਿਬ ਕਹਿੰਦੇ ਮੂਰਖਾ, ਤੂੰ ਇਸ ਧਰਤੀ ਤੇ ਕਿਸੇ ਜਲ ਨਿਧ ਦੀ ਪ੍ਰਾਪਤੀ ਕਰਨ ਵਾਸਤੇ ਆਇਆ, ਜਿਸ ਜਲਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵਿਸ ਪੇਖ ਚਤੁਰਾਈ, ਛੱਡਦੇ ਆਪਣੇ ਮਨ ਦੀਆਂ ਕਹਿੰਦੇ ਚਤੁਰਾਈਆਂ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਸਹਿਜ ਸਿਆਣਪਾ ਲੱਖ ਹੋਹੇ। ਤੇਰੀਆਂ ਚਤੁਰਾਈਆਂ, ਤੇਰੀਆਂ ਸਿਆਣਪਾ, ਸਹਿਜ ਸਿਆਣਪਾ ਲੱਖ ਹੋਹੇ, ਤਾਂ ਇੱਕ ਨਾ ਚੱਲੇ ਨਾਲ, ਤੇਰੇ ਨਾਲ ਇੱਕ ਵੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਨਹੀਂ ਜਾਣੀ। ਮਹਾਰਾਜ ਫਰਮਾਉਂਦੇ ਜਿਸ ਜਲਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਪੇਖ ਚਤੁਰਾਈ, ਦੁਬਿਧਾ ਏ ਫਲ ਨਾਹੀ ਜੀਓ। ਮਨ ਰੇ ਥਿਰ ਰਹੋ, ਥਿਰ ਕਰ ਬੈਸੋ, ਹਰਜਨ ਪਿਆਰੇ ਸਤਿਗੁਰ ਤੁਮੇ
क्यों नहीं साढ़े काज हुंदे, की हालात हो चुके हैं सिख कौम दे, मैनू लोड़ नहीं एक्सप्लेन करन दी क्योंकि यू आर ब्रिलियंट दैन मी, तुसी मेरे तो बहुत ज्यादा इंटैलीजेंट हो। बट फिर मैं शब्द ते आवां, महाराज कहते छोड़ो वेस पेख चुतराई, दुविधा एफल ना ही जियो, मन रे थिर रहो मतकत जाही जियो, बाहर ढूंढत बहुत दुख पावे, कर अमृत कट माही जियो, निर्मल अमृत गुर ते पाया, गुरु तो बगैर ओ डर नाम रूपी अमृत ना ओ सिखा तेनू नहीं मिलना। ते जे फिर खंडे बाटे दी पहल दी गल करिए, ओ भी सानू गुरु तो बगैर नहीं मिलना, ओ भी गुरु दी हाजरी दे विच ही तैयार हुंदा है। और पांच रूप जेड़े गुरु गोबिंद सिंह जी महाराज दे रूप है ओही तैयार करदे हन, निर्मल अमृत गुर ते पाया। अज ना मैनू तकरीबन मैं जो इत्थे आना सी ना कथा ते पंजाब चो फोन आया, वो सिंह इत्थे आए हुए है, कहिंदे भाई साहब जी साडे बच्चे ने तुहाडे करके उस बच्चे ते असर होया, एंड ही इज रेडी फॉर कि वह अमृत छकन की बिल्कुल तैयारी करी बैठा है। तो मैनू सुन के ना अपने आप से नहीं, मैनू गुरु के माण होया कि तू मैनू अपनी झोली में बिठा के बुलाना, तो मैं तेरी झोली में बैठ के बोलदा, और अगर कितने इस तरह का हो जाए तो साड़ी कथा विचार जिहड़ी है ना वह गुरु गोबिंद सिंह जी के घर दे विच प्रवान हो जाए। ये मैं हंकार रूपी नहीं कह रहा, मैं निम्रता रूपी कह रहा कि साढ़े ये हालात होने चाहिए है, साढ़े ये हालात होने चाहिए। महाराज फरमाउंदे निर्मल अमृत गुर ते पाया, उस अमृत जिहड़ा वह गुरु तो बगैर नहीं मिलना, विच्चों आप मुआ, जो अमृत मिल गया फिर आप हंकार खत्म हो गई, तिथे मोह ना माया, ना उथे फिर किसी चीज नाल मोह ते ना उथे माया। बड़े ध्यान दे नाल भाई ना भिखारी जी होए है, कुछ विद्वान कहिंदे आ गुरु रामदास जी दे टाइम ते होए है, कुछ विद्वान गुरु अर्जन देव जी टाइम ते, लेकिन होए जरूर है, आपां सिर्फ उन्हां दी साखी ना जोड़ना, उन्हां नू किसे नाल मोह नहीं किसे नाल माया नहीं। बच्चे की शादी ते प्रौणे घर आ रहे है, ते प्रौणे घर आ रहे है, रिश्तेदार आ रहे है, ते उन्होंने पुछिया भी तुहाडे बच्चे की शादी है, तुसी मिठाइयां दे कोल जाके खड़े होवो, हलवाइयां दे कोल, तुसी की तप्पड़ सी रहे हो, तुसी की तप्पड़ सी रहे हो, तुसी तप्पड़ सी सी के कहिंदे बिछा रहे हो, कहिंदे की गल है, तुसी जाके मिठाइयां कढ़ाओ, बाहरों समान लैके आओ, कहिंदे जिस पुत ने कल नूं व्याह के आना परसों ओदी मौत है, कहिंदे परसों ओदी कहिंदे मौत है, जिन्हां दे अंदर नाम। मैं कहना किन्ना कु ओ भाई भिखारी जी दा उच्चा जीवन होवेगा, किन्ना कु अंदर नाम बसिया होवेगा, कहिंदे जिस पुत्र ने कल व्याह के आना ना शाम नूं ओदी कल नूं कहिंदे मौत है, मैं कहिंदे आने वाले समय की कहिंदे तैयारी कर रहा कि संगत ने मेरे घर आके टुकना, हो सकता गुरु भी जिस गुरु नाल जुड़िया होया वह गुरु भी मेरे घर आ जाए, जे गुरु आऊगा तो नाल संगत भी कहिंदे आऊगी, तो संगत ने कित्थे बैठना, मैं ओदे वास्ते कहिंदे तप्पड़ कहिंदे सी रहा, कहिंदे ओदे वास्ते कहिंदे तप्पड़ सीरिया। महाराज कहिंदे विच्चों आप मुआ, अंदरों हंकार आपापन जिहड़ा खत्म हो गया, तिथे मोह ना माया, ना संसार दे विच मोह ते ना जिहड़े संसार दे पदार्थ है माया रूपी, ना उन्हां दे नाल प्यार। महाराज कहिंदे निर्मल ज्ञान ध्यान अत निर्मल, बहुत गहरी पंक्ति है, ज्ञान होना बहुत जरूरी है, लेकिन ज्ञान दे पिछे हंकार होना एक गुरु नूं परवान नहीं है, फिर ज्ञान तेरा निर्मल होवेगा। साडा ज्ञान की है, मैं जिहड़ी गल कह गया कोई होर आ गया उन्हें मेरी गल नूं कट दिता, संगत नूं भुलेखे विच पाता, अपनी चलाकी ते चतुराई नाल, ये ज्ञान नहीं है। महाराज कहिंदे आ तुसीं अज ही बचन पढ़िया, ज्ञान ध्यान किस कर्म ना जाना सार ना जाना, गुरु अर्जुन देव जी महाराज इन्ना कुछ बाणी दे बोहित होण दे बावजूद भी कह रहे हैं कि हे परमात्मा मैं ते तेरे बारे कहिंदे कुछ जानदा ही नहीं, कहिंदे ते अपने अपना सिर्फ कित्थे झुका रहे, सब ते वड्डा सतगुरु नानक, अपना सिर झुका रहे सब ते वड्डा सतगुरु नानक, जिन कल राखी आ है ज्ञान दी हद, ए है नॉलेज दी हद,
ਗਿਆਨ ਹੈ, ਬਾਣੀ ਦੇ ਬੋਹਿਤ ਹੈ। 2500-2600 ਤਕਰੀਬਨ ਇਤਿਹਾਸ ਦੱਸਦਾ ਦੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ, ਤੇ ਉਹ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਕਿਸੇ ਕਿਸਮ ਦਾ ਹੰਕਾਰ ਨਹੀਂ। ਕਹਿ ਰਹੇ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ, ਮੈਂ ਨਿਰਗੁਣਿਆਰੇ ਕੋ ਗੁਣ ਨਹੀਂ। ਮੈਨੂੰ ਤੇ ਕਹਿੰਦੇ ਕੋਈ ਗੁਣ ਹੀ, ਇਹ ਹੈ ਸਤਸੰਗ ਜੀ ਗਿਆਨ, ਨਿਰਮਲ ਗਿਆਨ, ਧਿਆਨ। ਤੇਰਾ ਧਿਆਨ ਵੀ ਉਸ ਪਰਿਪੂਰਨ ਪਰਮਾਤਮਾ ਦੇ ਚਰਨਾਂ ਦੇ ਵਿੱਚ ਤਾਂ ਪ੍ਰਵਾਨ ਹੈ ਕਿ ਜਦੋਂ ਤੂੰ ਉਹਦੇ ਵਿੱਚ ਧਿਆਨ ਲਾਵੇਂ, ਤੇਰੇ ਧਿਆਨ ਤੇਰਾ ਜਿਹੜਾ ਉਹ ਕਿਸੇ ਹੋਰ ਪਾਸੇ ਨਾ ਜਾਵੇ। ਬੜੇ ਧਿਆਨ ਨਾਲ ਸੁਣਿਓ ਗੱਲ, ਧਿਆਨ ਜਿਹੜਾ ਤੇਰਾ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ, ਜਾਂ ਆਪਾਂ ਇੱਦਾਂ ਕਹਿ ਲਈਏ ਜੀ, ਚਲੋ ਆਪਾਂ ਬਹੁਤਾ ਨਾਮ ਦੂਰ ਤੱਕ ਜਾਈਏ, ਜਿੰਨੀ ਦੇਰ ਤੂੰ ਸਿੱਖਾਂ ਸੰਗਤ ਕਰ ਰਿਹਾ ਨਾ, ਉਸ ਸਮੇਂ ਤੇਰੇ ਧਿਆਨ ਦੇ ਵਿੱਚ ਗੁਰੂ ਦਾ ਸ਼ਬਦ ਹੀ ਚੱਲਦਾ ਹੋਵੇ, ਉਸ ਸਮੇਂ ਤੇਰੇ ਧਿਆਨ ਦੇ ਵਿੱਚ ਘਰ ਦੀਆਂ ਗੱਲਾਂ ਉਹ ਨਾ ਹੋਣ, ਮੇਰਾ ਪੁੱਤਰ ਕੀ ਕਰ ਰਿਹਾ, ਮੇਰੀ ਧੀ ਕੀ ਕਰ ਰਹੀ, ਮੈਂ ਦੁਕਾਨ ਖੋਲ੍ਹਣੀ, ਮੈਂ ਬਿਜ਼ਨਸ ਜਾਣਾ, ਮੈਂ ਸਕੂਲ ਜਾਣਾ, ਮੈਂ ਆਹ ਕਰਨਾ, ਉਸ ਸਮੇਂ ਨਾ ਹੋਵੇ। ਮਹਾਰਾਜ ਕਹਿੰਦੇ ਫਿਰ ਉਹ ਤੇਰਾ ਲਾਇਆ 10 ਮਿੰਟ 15 ਮਿੰਟ, ਘੰਟਾ, ਅੱਧਾ ਘੰਟਾ, ਜਿੰਨੀ ਤੇਰੇ ਕੋਲ ਸਮਰੱਥਾ, ਉਹ ਤੇਰਾ ਧਿਆਨ ਕਹਿੰਦੇ ਤਾਂ ਨਿਰਮਲ ਹੋਵੇਗਾ। ਮਹਾਰਾਜ ਫਰਮਾਉਂਦੇ ਨਿਰਮਲ ਗਿਆਨ ਧਿਆਨ ਅਤ ਨਿਰਮਲ, ਅਤ ਨਿਰਮਲ, ਫਿਰ ਨਿਰਮਲ ਬਾਣੀ ਮਨ ਵਸਾਵਣਿਆ। ਜਦੋਂ ਉਹ ਬਾਣੀ ਦੇ ਨਾਲ ਤੂੰ ਜੁੜ ਗਿਆ ਤੇ ਤੇਰਾ ਗਿਆਨ ਵੀ ਨਿਰਮਲ ਤੇ ਤੇਰਾ ਧਿਆਨ ਵੀ, ਠੀਕ ਹੈ ਜੀ, ਗੱਲ ਹੋ ਗਈ ਨਾ ਕਲੀਅਰ। ਮਹਾਰਾਜ ਕਹਿੰਦੇ ਤੂੰ ਬਾਣੀ ਦੇ ਨਾਲ ਜੁੜ, ਫਿਰ ਤੇਰਾ ਧਿਆਨ ਵੀ ਨਿਰਮਲ ਤੇ ਤੇਰਾ ਗਿਆਨ ਵੀ ਨਿਰਮਲ, ਕਿਉਂਕਿ ਫਿਰ ਬਾਣੀ ਨਾਲ ਜੁੜੇਗਾ ਤੇ ਅੰਦਰੋਂ ਹੋਮੇ ਨਹੀਂ ਆਵੇਗੀ। ਮਹਾਰਾਜ ਫਰਮਾਉਂਦੇ ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ। ਬਹੁਤ ਗਹਿਰੀ ਪੰਕਤੀ ਹੈ ਜੀ, ਜਿਸ ਤਰ੍ਹਾਂ ਦੇ ਮਨੁੱਖ ਦੇ ਨਾਲ ਜੈਸਾ ਸੇਵੇ ਤੈਸੋ ਹੋਏ, ਜਿਹੜੇ ਸ਼ਬਦ ਨਾਲ ਜੁੜੇ ਆ ਉਹਨਾਂ ਦੇ ਹਿਰਦੇ ਨਿਰਮਲ ਹੈ। ਮੇਰੀ ਗੱਲ ਦਾ ਅਗਲੀ ਦਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਪ੍ਰਮਾਣ ਦੇ ਕੇ ਜਾਊਂਗਾ, ਜਿਹੜੇ ਸ਼ਬਦ ਨਾਲ ਜੁੜੇ ਹੈ ਉਹਨਾਂ ਦਾ ਹਿਰਦਾ ਨਿਰਮਲ ਹੈ, ਜਿਹੜੇ ਪੱਥਰਾਂ ਨਾਲ ਜੁੜੇ ਹੈ ਉਹਨਾਂ ਦਾ ਅੰਦਰ ਵੀ ਪੱਥਰ ਹੋ ਗਿਆ। ਅੰਦਰ ਪੱਥਰ ਹੋਣ ਕਰਕੇ ਉਹਨਾਂ ਨੇ 1984 ਦੇ ਵਿੱਚ ਇੱਕ ਦਿਨ ਦੇ ਵਿੱਚ 30,000 ਸਿੱਖਾਂ ਨੂੰ ਵੱਢ ਦਿੱਤਾ, ਤਾਂ ਕਿ ਕਿਉਂਕਿ ਉਹਨਾਂ ਦੇ ਅੰਦਰ ਪੱਥਰ ਹੋ ਚੁੱਕੇ ਸੀਗੇ, ਉਹਨਾਂ ਦੇ ਅੰਦਰ ਪੱਥਰ ਹੋ ਚੁੱਕੇ ਸੀ। ਮਹਾਰਾਜ ਫਰਮਾਉਂਦੇ ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ, ਜਿਹੜੇ ਉਸ ਨਿਰਮਲ ਸ਼ਬਦ ਦੇ ਨਾਲ ਜੁੜਨਗੇ ਨਾ, ਉਹਨਾਂ ਦਾ ਅੰਦਰ ਵੀ ਕਹਿੰਦੇ ਨਿਰਮਲ ਹੋ ਜਾਵੇਗਾ। ਇਹ ਮਹਾਰਾਜ ਦਾ ਬਚਨ ਹੈ। ਜਿਨ੍ਹਾਂ ਦੇ ਅੰਦਰ ਪੱਥਰ ਹੋ ਜਾਂਦੇ ਹੈ ਉਹ ਫਿਰ ਗੁਰੂ ਗ੍ਰੰਥ ਸਾਹਿਬ ਦੀ ਸਾਰ ਨਹੀਂ ਜਾਣਦੇ, ਉਹ ਫਿਰ ਗੁਰੂ ਗ੍ਰੰਥ ਸਾਹਿਬ ਦੇ ਅੰਗ ਅੰਗ ਨੂੰ ਪਿੰਡਾਂ ਦੇ ਵਿੱਚ, ਰੂੜੀਆਂ ਤੇ ਗਲੀਆਂ ਦੇ ਵਿੱਚ ਵਿਛਾ ਦਿੰਦੇ, ਕਿਉਂਕਿ ਉਹਨਾਂ ਦਾ ਅੰਦਰ ਨਿਰਮਲ ਨਹੀਂ ਹੈ, ਉਹ ਸ਼ਬਦ ਨਾਲ ਨਹੀਂ ਜੁੜੇ, ਉਹ ਕਿਸੇ ਹੋਰ ਪੱਥਰ ਦੇ ਨਾਲ ਜੁੜੇ ਹੋਏ ਆ। ਪੱਥਰ ਦਾ ਮਤਲਬ ਡਜ਼ ਨਾਟ ਮੀਨ, ਪੱਥਰ ਦਾ ਮਤਲਬ ਉਹ ਹਿਰਦਾ ਜਿਹਦੇ ਅੰਦਰੋਂ ਕਦੀ ਨਿਰਮਲਤਾਈ ਦੀ ਆਵਾਜ਼ ਨਹੀਂ ਆ ਰਹੀ। ਮਹਾਰਾਜ ਫਰਮਾਉਂਦੇ ਜੋ ਨਿਰਮਲ ਸੇਵੈ ਸੋ ਨਿਰਮਲ ਹੋਵੇ। ਹਉਮੈ ਮੈਲ ਗੁਰ ਸਬਦੇ ਧੋਵੇ, ਤੇਰੇ ਅੰਦਰ ਦੀ ਮੈਲ, ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ, ਗੁਰ ਕਾ ਸ਼ਬਦ ਕਮਾਹੇ, ਕਹੇ ਨਾਨਕ। ਮਹਾਰਾਜ ਫਰਮਾਉਂਦੇ ਕਿ ਇਸ ਤਰੀਕੇ ਦੇ ਨਾਲ ਤੇਰੇ ਅੰਦਰੋਂ ਜਦੋਂ ਸ਼ਬਦ ਨਾਲ ਜੁੜੇਗਾ ਨਾ, ਫਿਰ ਤੇਰੇ ਅੰਦਰ ਦੀ ਹੋਮੇ ਦੀ ਮੈਲ ਜਿਹੜੀ ਆ ਉਹ ਖਤਮ ਹੋ ਜਾਵੇਗੀ। ਮਹਾਰਾਜ ਅਗਲੀਆਂ ਪੰਕਤੀਆਂ ਚ ਫਰਮਾਉਂਦੇ ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ। ਹੋਮੇ ਮੈਲ ਗੁਰ ਸਬਦੇ ਧੋਵੇ, ਨਿਰਮਲ ਵਾਜੇ ਅਨਹਦ ਧੁਨ ਬਾਣੀ, ਦਰ ਸੱਚੇ ਸੋਭਾ ਪਾਵਨਿਆ। ਫਿਰ ਜਦੋਂ ਤੇਰੇ ਅੰਦਰ ਅਨਹਦ ਨਾਦ ਵੱਜੇਗਾ ਨਾ, ਤੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਤੂੰ ਕਬੂਲ ਹੋ ਜਾਵੇਂਗਾ, ਤੇਰੀ ਉੱਥੇ ਸੋਭਾ ਹੋਵੇਗੀ, ਤੈਨੂੰ ਉੱਥੇ ਕੋਈ ਓਏ ਓਏ ਕਹਿ ਕੇ ਆਵਾਜ਼ ਨਹੀਂ ਮਾਰੇਗਾ। ਨਿਰਮਲ ਤੇ ਸਭ ਨਿਰਮਲ ਹੋਵੇ, ਨਿਰਮਲ ਮਨੁਆ ਹਰ ਸ਼ਬਦ ਪਰੋਵੇ। ਫਿਰ ਤੇਰੇ ਮਨ ਦੇ ਵਿੱਚ ਸਿਰਫ ਤੇ ਸਿਰਫ ਸ਼ਬਦ ਜਿਹੜਾ ਨਾ ਉਹ ਪਰੋਇਆ ਜਾਵੇਗਾ, ਜਾਂ ਇੰਜ ਕਹਿ ਲਓ ਤੇਰਾ ਮਨ ਸ਼ਬਦ ਦੇ ਵਿੱਚ ਪਰੋਇਆ ਜਾਵੇਗਾ, ਮਨ ਤੇਰਾ ਸ਼ਬਦ ਦੇ ਵਿੱਚ ਪਰੋਇਆ ਜਾਵੇਗਾ। ਨਿਰਮਲ ਨਾਮ ਲੱਗੇ ਬਡਭਾਗੀ, ਨਿਰਮਲ ਨਾਮ ਸੁਹਾਵਨਿਆ। ਵੱਡਿਆਂ ਭਾਗਾਂ ਵਾਲੇ ਹਨ ਜਿਹੜੇ ਉਹ ਨਿਰਮਲ ਨਾਮ ਦੇ ਨਾਲ ਜੁੜਦੇ ਹਨ, ਵੱਡਿਆਂ ਭਾਗਾਂ ਵਾਲੇ ਹਨ ਜਿਹੜੇ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਰੋਜ਼ਾਨਾ ਆ ਕਰਕੇ ਡੰਡੌਤ ਬੰਧਨ ਕਰਦੇ ਹਨ, ਨਤਮਸਤਕ ਹੁੰਦੇ ਹਨ, ਉਹ ਵੱਡਿਆਂ ਭਾਗਾਂ ਵਾਲੇ ਹਨ। ਮਹਾਰਾਜ ਫਰਮਾਉਂਦੇ, ਮਹਾਰਾਜ ਕਹਿੰਦੇ ਨਿਰਮਲ ਨਾਮ ਲੱਗੇ ਬਡਭਾਗੀ, ਨਿਰਮਲ ਨਾਮ ਸੁਹਾਵਨਿਆ। ਸੋ ਨਿਰਮਲ ਜੋ ਸਬਦੇ ਸੋਹੇ, ਜਿਹੜੇ ਕਹਿੰਦੇ ਸ਼ਬਦ ਦੇ ਨਾਲ ਕਹਿੰਦੇ ਸੁੰਦਰ ਹੋ ਗਏ ਨਾ, ਕਹਿੰਦੇ
सेई सुंदर सोहने साध संग जिन आ रंग गोरा जा काला जा कपड़े सोहने इहदे नाल नहीं महाराज कहिंदे। महाराज कहिंदे जिहदे अंदर शब्द वस गया ना उह कहिंदे सुंदर हो गया, उह सोहिया गया, उह निर्मल हो गए। निर्मल नाम मन तन मोह है, निर्मल नाम फिर जिहड़ा उह निर्मल नाम है उहनां ते मन ते तन नूं यानी कि परमात्मा दे चरणां दे विच कहिंदे जोड़ देवेगा। सच नाम मल कदे ना लागै, ਜਦੋਂ ਸੱਚ ਨਾਮ ਅੰਦਰ ਵਸ ਗਿਆ ਨਾ ਫਿਰ ਉਹਨਾਂ ਦੇ ਲਾਗੇ ਕਦੀ ਮੈਲ ਕਹਿੰਦੇ ਕਦੀ ਨਹੀਂ ਆਵੇਗੀ। ਮੁੱਖ ਊਜਲ ਸੱਚ ਕਰਾਵਣਿਆ, ਕਿਉਂਕਿ ਉਹਨਾਂ ਦਾ ਫਿਰ ਜਿਹੜਾ ਮੁੱਖ ਨਾ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਉੱਜਲ ਹੋਵੇਗਾ। ਮਨ ਮੈਲਾ ਹੈ ਦੂਜੇ ਭਾਏ, ਹੁਣ ਦੱਸਦੇ ਆ ਵੀ ਮਨ 'ਚ ਮੈਲ ਕਿਉਂ ਲੱਗੀ ਹੈ। ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਵੇਂਗਾ ਨਾ, ਅਡੰਬਰ ਕਰੇਗਾ, ਤੇਰੇ ਅੰਦਰ ਕਹਿੰਦੇ ਮੈਲ ਆਪਣੇ ਆਪ ਕਹਿੰਦੇ ਆ ਜਾਵੇਗੀ। ਮਨ ਮੈਲਾ ਹੈ ਦੂਜੇ ਭਾਏ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ। ਮਹਾਰਾਜ ਕਹਿੰਦੇ ਮੜੇ ਮਸਾਨ ਨਾ ਜਾਈ, ਇਧਰਲੇ ਪਾਸੇ ਨਾ ਕਹਿੰਦੇ ਜਾ। ਕਹਿੰਦੇ ਮਨ ਮੈਲੇ ਹੈ ਦੂਜੇ ਭਾਏ, ਮੈਲਾ ਚੌਂਕਾ ਮੈਲੇ ਥਾਏ। ਫਿਰ ਕਹਿੰਦੇ ਤੇਰਾ ਚੌਂਕਾ ਤੇਰਾ ਹਿਰਦਾ ਵੀ ਮੈਲਾ, ਤੇ ਜਿੱਥੇ ਤੂੰ ਬੈਠਿਆ ਉਹ ਵੀ ਕਹਿੰਦੇ ਮੈਲਾ। ਮੈਲਾ ਖਾਏ ਤੂੰ ਗਾਂਧੀ ਕਹਿੰਦੇ ਫਿਰ ਖਾ ਰਿਹਾ, ਕਹਿੰਦੇ ਮੈਲਾ ਖਾਏ ਫਿਰ ਮੈਲ ਵਧਾਏ। ਜੋ ਕੁਛ ਖਾਵੇਂਗਾ ਉਹਨੇ ਤੇਰੇ ਸਰੀਰ ਤੇ ਅਸਰ ਕਰਨਾ। ਜਿਸ ਤਰ੍ਹਾਂ ਦਾ ਭੋਜਨ ਖਾਵਾਂਗੇ, ਜੇਕਰ ਰਿਸ਼ਟ ਪੁਸ਼ਟ ਹੋਣਾ, ਸਾਨੂੰ ਰਿਸ਼ਟ ਪੁਸ਼ਟ ਭੋਜਨ ਖਾਣਾ ਪਵੇਗਾ, ਉਹ ਸਾਡੀਆਂ ਬਿਮਾਰੀਆਂ ਦੂਰ ਕਰੇਗਾ। ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਿਸ ਤਰ੍ਹਾਂ ਦੇ ਬਚਨਾਂ ਦੇ ਨਾਲ ਤੂੰ ਸਾਂਝ ਪਾਵੇਂਗਾ ਨਾ, ਤੇਰਾ ਅੰਦਰ ਵੀ ਕਹਿੰਦੇ ਉਸ ਤਰ੍ਹਾਂ ਦਾ ਹੋਵੇਗਾ। ਜੇ ਮੈਲ ਦੇ ਨਾਲ ਜੁੜੇਗਾ, ਮੈਲ ਨੂੰ ਆਪਣੇ ਅੰਦਰ ਲੈ ਕੇ ਜਾਵੇਂਗਾ ਕੰਨਾਂ ਦੇ ਕਟੋਰਿਆਂ ਦੇ ਰਾਹੀਂ, ਤੇ ਤੇਰੇ ਅੰਦਰ ਵੀ ਕਹਿੰਦੇ ਮੈਲ ਹੀ ਕਹਿੰਦੇ ਭਰ ਜਾਵੇਗੀ। ਮੈਲਾ ਖਾਏ ਫਿਰ ਮੈਲ ਵਧਾਏ, ਮਨਮੁਖ ਮੈਲ ਦੁੱਖ ਪਾਵਨੇ ਆ, ਤੇ ਤੈਨੂੰ ਸਾਰੀ ਜ਼ਿੰਦਗੀ ਦੇ ਵਿੱਚ ਕਹਿੰਦੇ ਦੁੱਖ ਹੀ ਮਿਲੇਗਾ। ਮੈਲੇ ਨਿਰਮਲ ਸਭ ਹੁਕਮ ਸਵਾਏ, ਸਭ ਹੁਕਮ ਸਵਾਏ ਮੈਲੇ ਨਿਰਮਲ। ਹਾਂ, ਅੱਗੇ ਮਹਾਰਾਜ ਨੇ ਗੱਲ ਨਾ ਬੜੀ ਪਿਆਰੀ ਕਰ ਦਿੱਤੀ, ਕਹਿੰਦੇ ਮੈਲੇ ਤੇ ਨਿਰਮਲ ਇਹ ਸਾਰੇ ਉਹਦੇ ਹੁਕਮ ਦੇ ਵਿੱਚ ਹੀ ਹੈ। ਕਹਿੰਦੇ ਇਹ ਸਾਰੇ ਉਹਦੇ ਕਿਸ ਤਰ੍ਹਾਂ ਹੁਕਮ ਦੇ ਵਿੱਚ ਹੀ, ਜਿਹਨੇ ਹੁਕਮ ਮੰਨ ਲਿਆ ਉਹ ਨਿਰਮਲ ਹੋ ਗਏ, ਜਿਹਨੇ ਹੁਕਮ ਨੂੰ ਦਗਾ ਦੇ ਦਿੱਤਾ ਉਹ ਮੈਲੇ ਹੋ ਗਏ। ਮੈਂ ਇਹਦੇ ਆਹ ਅਰਥ ਕਰਾਂਗਾ, ਜਿਸਨੇ ਉਸ ਗੁਰੂ ਦਾ ਹੁਕਮ ਮੰਨ ਲਿਆ ਉਹਦਾ ਅੰਦਰ ਵੀ ਨਿਰਮਲ ਹੋ ਗਿਆ, ਜਿਹਨੇ ਗੁਰੂ ਦਾ ਹੁਕਮ ਨੂੰ ਨਹੀਂ ਮੰਨਿਆ ਉਹਦਾ ਜਿਹੜਾ ਅੰਦਰ ਹੈ ਉਹ ਮੈਲਾ ਹੋ ਗਿਆ। ਮੈਲੇ ਨਿਰਮਲ ਸਭ ਹੁਕਮ ਸਬਾਏ, ਸੇ ਨਿਰਮਲ ਜੋ ਹਰ ਸੱਚ, ਆ ਗਈ ਨਾ ਪੰਕਤੀ ਉਹੀ, ਸੇ ਨਿਰਮਲ ਜੋ ਹਰ ਸੱਚ ਭਾਏ। ਜਿਨ੍ਹਾਂ ਨੇ ਸਾਚੇ ਨੂੰ ਆਪਣੇ ਅੰਦਰ ਵਸਾ ਲਿਆ ਨਾ ਉਹ ਮਹਾਰਾਜ ਕਹਿੰਦੇ ਨਿਰਮਲ ਹੋ ਗਏ। ਫਿਰ ਕਹਿੰਦੇ ਨਾਨਕ ਨਾਮ, ਜਿੱਥੇ ਮਹਾਰਾਜ ਨੇ ਮਾਇਆ ਤਿਆਰ ਕੀਤੀ ਹੈ ਨਾ, ਉੱਥੇ ਨਾਲ ਮਹਾਰਾਜ ਨੇ ਮਾਇਆ ਵੀ ਤਿਆਰ ਕਰ ਦਿੱਤੀ ਹੈ। ਮਾਇਆ ਵਿੱਚ ਰਹਿ ਕੇ ਕਿਤੇ ਤੂੰ ਮਾਇਆ ਦੇ ਵਿੱਚ ਰਹਿ ਕੇ ਤੂੰ ਕਿਤੇ ਮਾਇਆ ਦੇ ਨਾਲ ਜੋ ਮਾਇਆ ਮੈਨੇ ਬਖਸ਼ਿਸ਼, ਮਾਇਆ ਮੈਨੇ ਕਿਰਪਾ, ਕਿਤੇ ਤੂੰ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਉਹਦੀ ਬਖਸ਼ਿਸ਼ ਦਾ ਪਾਤਰ ਬਣ ਜਾਵਾਂ ਨਾ। ਤੇ ਮਹਾਰਾਜ ਕਹਿੰਦੇ ਤੈਨੂੰ ਘਰ ਛੱਡਣ ਦੀ ਲੋੜ ਨਹੀਂ। ਜਿਹਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ ਕਾਹੇ ਰੇਬਨ ਖੋਜਣ ਜਾਈ, ਕਹਿੰਦਾ ਮੇਰੇ ਘਰ 'ਚ ਮਾਇਆ ਮੈਂ ਨਹੀਂ ਰਹਿ ਸਕਦਾ। ਮਹਾਰਾਜ ਕਹਿੰਦੇ ਨਹੀਂ, ਕਾਹੇ ਰੇਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋ ਹੀ ਸੰਗ ਸਮਾਈ, ਪੋਪ ਮਦ ਜਿਉਂ ਬਾਸ ਬਸਤ ਹੈ, ਮੁੱਕਰ ਮਾਹੇ ਜੈਸੇ ਸ਼ਾਈ, ਤੈਸੇ ਹੀ ਹਰ ਬਸੇ ਨਿਰੰਤਰ, ਘੱਟ ਹੀ ਖੋਜੋ। ਮਾਇਆ ਦੇ ਵਿੱਚ ਰਹਿ ਕੇ ਉਸ ਮਾਇਆ ਦੇ ਨਾਲ ਜੁੜਨਾ, ਬਸ ਆਹ ਗੱਲ ਦਾ ਖਿਆਲ ਕਰਿਓ। ਮਾਇਆ ਨੂੰ ਤਿਆਗਣਾ ਨਹੀਂ, ਮਾਇਆ ਦੇ ਵਿੱਚ ਰਹਿ ਕੇ ਉਸ ਮਾਇਆ ਦੇ ਅੱਗੇ ਝੋਲੀ ਉਡਾਉਣੀ ਹੈ ਕਿ ਤੂੰ ਮੇਰੀ ਝੋਲੀ ਦੇ ਵਿੱਚ ਮਾਇਆ ਪਾ ਦੇ ਵਾਹਿਗੁਰੂ। ਜਦੋਂ ਮਾਇਆ ਪੈ ਜਾਵੇਗੀ ਨਾ ਫਿਰ ਮਹਾਰਾਜ ਕਹਿੰਦੇ ਨਾਨਕ ਨਾਮ ਵਸੇ ਮਨ ਅੰਤਰ, ਗੁਰਮੁਖ ਮੈਲ ਚੁਕਾਵਨਿਆ, ਨਾਮ ਦਾ ਵਾਸਾ ਤੇਰੇ ਅੰਦਰ ਹੋ ਜਾਵੇਗਾ, ਤੇ ਗੁਰੂ ਦੀ ਸ਼ਰਨ ਪਿਆ ਤੇਰੇ ਅੰਦਰੋਂ ਜਿਹੜੀ ਮੈਲ ਹੈ ਨਾ ਉਹ ਖਤਮ ਹੋ ਜਾਵੇਗੀ, ਤੇ ਤੇਰਾ ਮਨ ਜਿਹੜਾ ਉਹ ਨਿਰਮਲ ਹੋ ਜਾਵੇਗਾ। ਆਖਰੀ ਬੇਨਤੀ ਕਰਕੇ ਸੰਪਤਾ ਵੱਲ ਆਵਾਂ, ਸਾਧ ਸੰਗਤ ਜੀ, ਨਿਰਮਲ ਸ਼ਬਦ ਨਾਲ ਜੁੜੀਏ ਤੇ ਸ਼ਬਦ ਦੀ ਗੱਲ ਮੰਨੀਏ, ਉਹਦੇ ਹੁਕਮ ਨੂੰ ਮੰਨੀਏ, ਤੇ ਫਿਰ ਸਾਡਾ ਅੰਦਰ ਵੀ ਜਿਹੜਾ ਉਹ ਨਿਰਮਲ ਹੋਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਮਨਜੀਤ ਸਿੰਘ ਜੀ ਔਰ ਉਹਨਾਂ ਦੀ ਸਮੂਹ ਕਮੇਟੀ ਦਾ ਤਹਿ ਦਿਲੋਂ ਧੰਨਵਾਦ, ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ
ਤਿਨ੍ਹਾਂ ਦਾ ਤਹਿ ਦਿਲੋਂ ਧੰਨਵਾਦ, ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ, ਤਿਨ੍ਹਾਂ ਦਾ ਤਹਿ ਦਿਲੋਂ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। 2 ਦਿਨ ਦੀ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਸੀ, ਫਿਰ ਕਿਤੇ ਆਪ ਜੀ ਹੁਕਮ ਕਰੋਗੇ, ਦਾਸ ਆਪ ਜੀ ਦੇ ਚਰਨ ਧੋਣ ਵਾਸਤੇ ਆਵੇਗਾ। ਹੋਈਆਂ ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ